जस टीवी देख रहे हो तुसीं, मैं के पी सिंह तुहाड़ा स्वागत करता। अकाली भाजपा गठजोड़ दे विच कई बार गंढ पैण दीआं खबरां आईआं ते इन्हां खबरां नूं इह कहि के खारिज कर दित्ता गया कि 9 मास दा रिश्ता हैगा, इस विच कोई इहो जिहा कोई इहो जिहा टकराव नहीं हैगा, कोई इहो जिहा वखरेवा नहीं हैगा। इह वखरेवें लईआं खबरां चोणां दे नेड़े आउंदीआं, इक वार फिर खबर आई है, इस पिछे सियासी मकसद की हैगा उस नूं समझण दी वी कोशिश कीती जाएगी। तो इस्तेमाल धर्म दा कीता गया। तख्त श्री हजूर साहब के प्रबंधकी बोर्ड का यह पूरा मामला हैगा। इस मामले दे विच प्रधानगी तारा सिंह जो सौंपी गई सी भाजपा के विधायक है जिहड़े महाराष्ट्र तो, उस तो बाद विवाद होर पक्या। तो इस विवाद तो बाद चिट्ठियां का आदान प्रदान होया। इस तो पहला साबका मुख्यमंत्री प्रकाश सिंह बादल भी चिट्ठी लिख चुके हैं। इस तो पहला हरसिमरत कौर बादल ने भी ट्वीट किया महाराष्ट्र के मुख्यमंत्री को। हुण मनजिंदर सिंह सिरसा ने आप मारे मुद्दा चुकया है जहाँ मुद्दा चुकवाया गया है। इस सारी सियासत को समझने की कोशिश करा, असी कुछ सवाल पूछेंगे। गठजोड़ में धर्म की धमकी क्यों? प्रधानगी का पंगा क्यों, अज बहस क्यों कर रहे? तुम दस दिए तख्त श्री हजूर साहब के प्रबंधकी बोर्ड में महाराष्ट्र सरकार के दखल से विवाद होर पखिया। तख्त श्री हजूर साहब के प्रबंधकी बोर्ड संबंधी बने एक्ट 1956 की धारा 11 में सोध का यह पूरा मामला हैगा। इन्हें 17 मैंबर होंगे, कुछ नामजद होंगे, वो तुम्हें इतने साढ़े एक्सपर्ट है वो दसनगे भी जरूर। भाजपा विधायक तारा सिंह प्रधान थापन से विवाद ने फड़िया जोर, बाद में लिया अस्तीफा, वो अस्तीफा मंजूर होया नहीं होया, उस तो बाद उन्होंने केयर टेकर ला दिता गया। बड़े सारे सवाल है अपने आप। साबका मुख्यमंत्री प्रकाश सिंह बादल ने तारा सिंह की नियुक्ति से पीएम नूं चिट्ठी भी लिखी सी। अकाली आगू मनजिंदर सिंह सिरसा ने मुड़ यह मुद्दा चुक लिया, दखल से गठजोड़ तोड़न की धमकी तक दे दिती है। तो दिल्ली के लीडर आपस में भिड़ गए हैं। भाजपा आगू आर पी सिंह ने पलटवार किया, बिना सबूतों तो इल्जाम किसी रिश्ते लिए ठीक नहीं है। तो उन्होंने भी कहा कि जरूरी नहीं हर सिख अकाली होवे, इहोजे ट्वीट उन्होंने किए हैं। ये दिल्ली की नुमाइंदगी करते हैं दोनों ही, मनजिंदर सिंह सिरसा भी तो इधरों आर पी सिंह भी। तख्त श्री हजूर साहब के पांच प्यारियां सने एस जी पी सी पहला ही विरोध दर्ज करवा चुकी है, मता भी उत्थे पाया जा चुकिया है पांच प्यारियां वालों। श्रोमणी अकाली दल के प्रधान सुखबीर सिंह बादल, केंद्रीय मंत्री हरसिमरत कौर बादल भी इस पूरे मामले विरोध जता चुके हैं। महाराष्ट्र के मुख्यमंत्री देवेंद्र फडणवीस ने हरसिमरत कौर बादल के ट्वीट से भरोसा दिता से असी भाईचारे दी भावनावां नाल हाँ, कृपा करके अफवाहों पर ना दिओ ध्यान, ये फडणवीस साहब ने कहा। तो हुण जिहड़ी ताज़ा बयानबाजी हुई है उस नूं समझण की जरूरत हैगी, उस नूं सुनन की जरूरत हैगी है, क्योंकि उस तो पहला भी बहुत कुछ होया। ये नवे बयान आ जिहड़े मनजिंदर सिंह सिरसा तो क्यों दवाए गए हैगे, इस सियासत नूं समझण की कोशिश करांगे। पहला मनजिंदर सिंह सिरसा नूं सुन लीए। मेरी इसलिए ये मजबूरी होगी बोलना क्योंकि तख्त श्री हजूर साहेब नांदेड़ के अंदर जिस तरह से सरकार ने हस्तक्षेप करना शुरू किया, पहले पटना साहब में अपने 3 मेंबर उन्होंने डीएम के माध्यम से बनाकर वहां पे कब्जा करने की कोशिश की, तब भी सरदार सुखबीर सिंह बादल साहब ने अमित शाह जी से बोलकर और उनको रुकवाया, और अब हजूर साहब के अंदर जो अमेंडमेंट करके सरकार अपना प्रेसिडेंट लाना चाहती है और ये बताना चाहते हैं कि अब सरकार प्रधान तख्त का बनाया करेगी, ये किसी भी सूरत में सिखों को बर्दाश्त नहीं है। दुनिया भर के सिखों के अंदर इसको लेकर रिवोल्ट और रिजेंटमेंट है, फील कर रही हैं क्यों सरकार हमारे पे कब्जा करना चाहती है, क्यों हमारे धार्मिक स्थानों पे इंटरवीन करना चाहती है, इंटरफेयर करना चाहती है, जबकि मास्टर तारा सिंह जी का और जवाहरलाल नेहरू जी का 1959 का क्लियर पैक्ट है कि किसी भी सूरत के अंदर हमारे गुरुद्वारों के अंदर सरकार दखलंदाजी नहीं दे सकती। आज हम इसलिए मजबूर हैं ये बोलने के लिए, हमें अलायंस चाहिए नहीं है, हमें कुर्सियां नहीं चाहिए, हम एमपी का एमएलए का सबका त्याग दे सकते हैं अगर सरकार ने ये अपनी दखलंदाजी बंद नहीं की। गुरुद्वारों के अंदर दखलंदाजी बंद कराना जरूरी है, श्रोमणी अकाली दल हो चाहे दुनिया भर के सिख हो, आज इस बात को लेकर खफा है जिस तरह से बीजेपी की इंटरफेरेंस गुरुद्वारों में हो रही है। हम इसलिए बड़ा स्पष्ट कहना चाहते हैं, हमारे लिए अलायंस से ऊपर उठकर, कुर्सियों से ऊपर उठकर, एमएलए एमपी से ऊपर उठकर हमारे धार्मिक स्थान है और इनके लिए हम किसी भी हद तक जा सकते हैं। हमारे लिए अलायंस की कोई अहमियत नहीं जहां गुरुद्वारे की सेवा की बात आ जाए और सरकार की दखलंदाजी की बात आ जाए। सवाल क्यों पुछांगे, वड्डा सवाल असीं ये पुछांगे, भाजपा ते गुरुद्वारा प्रबंधन विच दखलंदाजी के इल्जामां दे परते पिछे कि सियासत है, उस सियासत का असीं जिहड़ा पूरा जरिया हैगा उसनूं समझण दी कोशिश करांगे। पैनल साडा मौजूद हैगा, उन्हां तुहाडा तारफ करा रहा, कोशिश करांगे असीं संजीदगी नाल इस विषय ते चर्चा कर सकीए। अशोक सिंह बागड़िया जी सिख बुद्धिजीवी तौर पर साडे नाल इत्थे मौजूद रहणगे। बागड़िया साहब का लंबा तजर्बा हैगा, सिख सियासत नूं चंगी तरह समझदे हैगे आ, धर्म ते सियासत का कंसैप्ट की हैगा उसनूं चंगी तरह समझदे हैगे आ। जे पांच तख्त हैगे आ ते उन्हां पांच तख्तां दे विचों 3 तख्त जे पंजाब विच हैगे आ, 2 तख्त जिहड़े बाहरले हैगे आ, उन्हां जे सूबे तो बाहर हैगे उन्हां तख्तां ते किहो जिही सियासत है जिहड़ी उह हमेशा इर्द गिर्द घूमदी रहिंदी हैगी आ। अशोक सिंह बागड़िया तों समझण दी कोशिश करांगे। बागड़िया साहब तुहाडा बहुत स्वागत है।
अमरजीत सिंह धारनी श्रोमणी अकाली दल के बुलारे आ धारनी साहब तुहाडा बहुत स्वागत है। अरविंद मित्तल भारतीय जनता पार्टी के बुलारे ने, मित्तल साहब तुहाडा बहुत स्वागत है। सुरजीत सिंह स्वैच कांग्रेस के बुलारे आ, स्वैच साहब तुहाडा बहुत स्वागत है। ये तिन्ने अपने अपनी पार्टी के बुलारे आ, नाल तिन्ने ही पेशे तो वकील भी है, आपकी पार्टी की वकालत भी करनगे। धारनी साहब तुसीं ये मुद्दा मनजिंदर सिंह सिरसा के जरिए ही क्यों चुकवाया? पहली गल तो यही है कि बाकी समय आ रहा थोड़े को, पहले इन्हों तो मैं समझ लवा। धारनी साहब देखो गल ये है जी, जो पिछले टाइम दे विच होया, देखो ये तो रिसेंटमेंट तो हैगी सी, हर सिख की रिसेंटमेंट हैगी सी, अकाली दल की रिसेंटमेंट हैगी सी। और इस तो पहला तुसी तुहानु पता होगा कि सरदार प्रकाश सिंह बादल जिहड़े साबका मुख्यमंत्री आ, उन्होंने भी लैटर लिखा सी। और उस तो बाद जिहड़ा हैगा बीबी हरसिमरत कौर बादल ने भी इस बारे तुहाडे कोले नोटिफिकेशन दा कोई सबूत है? फिलहाल फॉर द टाइमिंग रोक ली सी, पर फिर भी किते ना किते सिखां नूं, सिखां दीआं भावनावां नूं ये गल लगदी है भी किते ना किते सिखां दे जिहड़े मामले हैगे आ उन्हां दे विच मनजिंदर सिंह सिरसा ही क्यों चुनिया अकाली दल ने? मेरा सिंपल सवाल है धारनी साहब, मैं दसदा दिल्ली ही क्यों चुनी जांदी है? जदों भी इहो जिहा बयान भारतीय जनता पार्टी दे खिलाफ देणा हुंदा है दिल्ली तों ही आउंदा है, क्यों? तुहाडे च दम नहीं हैगा, तुसीं भारतीय जनता पार्टी नूं गल कह सको? देखो मैं तुहानूं दसदा कि की टाइम सी, किस तरह दा टाइम सी, किस तरह दा प्रेस दे नाल उन्हां दी उहो होई है, ते ये गल मैं तुहानूं बहुता क्लीयर नहीं दस सकदा, पर मैं इन्ना नहीं दस सकदा, मैं क्यों नहीं दस सकदा, मेरी सुण तां सही ना। जिहड़ी साडी श्रोमणी अकाली दल दी मेन लीडरशिप हैगी आ, उहदे वल्लों जिहड़ा हैगा बीजेपी दे नाल गवर्नमेंट दे नाल टॉप आला जिहड़े मंत्रीज हैगे आ उहनां दे नाल गल्लबात चल रही आ, और गल्लबात दे विचों जरूर सिटा, और उहनां ने रोक भी दित्ता। तुसीं मनजिंदर सिरसा तो बयान दवा के पार तोल रहे हो, देखो ये पता नहीं, मैं फिर मैनूं समझाओ ना तुहाडी सियासी रणनीति की हैगी। मैं दसदा कि जो मनजिंदर सिंह सिरसा ने कहा उह भी ठीक कहा, पर किस कंटेस्ट दे विच कहा, किस तरह के हालात होते सी, ए मैं नहीं जानदा, मैं कुछ नहीं कह सकदा इहदे बारे, तुसीं जवाब नहीं दे रहे मेरी गल दा। मित्तल साहब जी, तुसीं गुरद्वारा प्रबंधन विच कब्जा क्यों चाहुंदे हो? नहीं वैसे शब्द मैं वर्तना नहीं चाहुंदा सी, पर सारी ज्यादा शब्द ही वर्त दी। नहीं नहीं, मैं मनजिंदर सिंह सिरसा दे बयान जो उन्होंने कहा उहदे उत्ते कोई टिप्पणी करना नहीं जरूरी समझदा। कारण की है कि मनजिंदर सिंह सिरसा और या कोई भी होर जो कोई बयान दिंदा है वो उदों तक रेलेवेंट नहीं है जदों तक के उन्होंने इस गल का अधिकार वो बुलारे है जी पार्टी दे, मित्तल साहब वो बुलारे है, बीजेपी और श्रोमणी अकाली दल का अलायंस जिहड़ा है वो बीजेपी की टॉप लीडरशिप और अकाली दल की टॉप लीडरशिप दे विच बैठ के होया, जो भी उहदे बारे च उस अलायंस दे बारे च कोई फैसला लेना है वो या श्रोमणी अकाली दल। मैं अलायंस दी गल नहीं कर रहा, तुसीं अलायंस वल क्यों लगे? नहीं नहीं, मैं अलायंस दी गल नहीं कर रहा मित्तल साहब, मैं गुरद्वारा प्रबंधन दी गल कर रहा, अलायंस दी मैं गल नहीं कर रहा, मैं सिर्फ आरपी सिंह दा जिक्र नहीं कर रहा, मैं सवाल तौर तो सिंपल कर रहा गुरद्वारा प्रबंधन, गुरद्वारा प्रबंधक तुहाडी दखलअंदाजी क्यों हो रही है? कोई दखलअंदाजी नहीं, जे तुसीं मैं मेरे कोल ट्रिब्यून दा स्टेटमेंट है जिस दे विच स्पष्ट तौर ते लिखिया होया है कि जिहड़े महाराष्ट्र के मुख्यमंत्री हैं श्री फडणवीस जी, उन्होंने बादल साहब नू भी और बीबी हरसिमरत कौर नू भी इस गल की अश्योरेंस दी है कि असी इस अमेंडमेंट नू नहीं अगे तोरांगे, और उन्होंने धन्यवाद भी किया जदों उन्होंने कहता नहीं अगे लेके जावांगे और नहीं पुश करांगे, और उन्होंने धन्यवाद कर दिता। फिर उस तो बाद आरपी सिंह ने क्यों जवाब दिता? आरपी सिंह ने क्यों जवाब दिता? मैं दसदा, मैं इसे करके पहले ही उन्होंने स्टेटमेंट ते आया सी, क्योंकि मनजिंदर सिंह सिरसा ने बड़ा एक गैर जिम्मेदाराना बयान दिता, एक पासे तो बीजेपी दी सीट तो इलेक्शन लड़दे हैं, हां फिर रिजाइन लेओ ना, पहले सुन लो गल, पहले सुनो गल नु, पहले सुनो गल, और फिर इदां दे बयान दिंदे हैं। ये बयान उन्हां दा इंडिविजुअल हो सकदा, अधिकारिक तौर ते श्रोमणी अकाली दल दा बयान नहीं हो सकदा। इंडिविजुअल बयान है धारनी साहब, उन्हां दा इंडिविजुअल बयान है, पार्टी उन्हां नाल ही खड़ी। मैं दसदा जी, देखो न्यूज 18 ते आई हैगी
ਜਿਹੜਾ ਤੁਸੀਂ ਬਿਆਨ ਦੀ ਗੱਲ ਕਰਦੇ ਰਹੇ ਉਸ ਤਰ੍ਹਾਂ ਦੀ दिखा रहे और चलती रही है उस तो बाद पीटीसी ते भी एक न्यूज आ चुकी है ਕਾਂਗਰਸ ਨੂੰ ਕੀ ਲੱਗਦਾ? ਦੇਖੋ ਪਹਿਲੀ ਗੱਲ ਤਾਂ ਇਹ ਹੈ ਜੀ, ਕਾਂਗਰਸ ਹੁਣ ਮਹਾਰਾਸ਼ਟਰ ਦੇ ਵਿੱਚ ਕਾਂਗਰਸ ਸਰਕਾਰ ਨਹੀਂ ਹੈਗੀ, ਉੱਥੇ ਵੀ ਭਾਜਪਾ ਅਤੇ ਸ਼ਿਵ ਸੈਨਾ ਸਰਕਾਰ ਹੈਗੀ ਹੈ, ਦਿੱਲੀ 'ਚ ਮੋਦੀ ਸਰਕਾਰ ਹੈਗੀ ਹੈ। ਮੈਨੂੰ ਤਾਂ ਲੱਗਦਾ ਜਿਹੜੇ ਦੋਨੋਂ ਇਹ ਡਰਾਮੇ ਵਜੇ ਕਰ ਰਹੇ ਨੇ ਆਪਸ ਦੇ ਵਿੱਚ ਰਲ ਕੇ ਨਾ, ਬਿਲਕੁਲ ਬਿਲਕੁਲ ਡਰਾਮੇ ਵਜੇ ਕਰ ਰਹੇ ਨੇ ਇਹ। ਅਕਾਲੀ ਦਲ ਜੇ ਇੰਨਾ ਇਹਨਾਂ ਨੂੰ ਗੁੱਸਾ ਹੈਗਾ ਇੰਨਾ ਜੇ, ਤਾਂ ਪਹਿਲਾਂ ਤਾਂ ਰਿਜ਼ਾਇਨ ਕਰਦਾ, ਸਿਸਤਾ ਰਿਜ਼ਾਇਨ ਕਰੇ ਆਪਣੀ ਸੀਟ ਤੋਂ, ਨੰਬਰ ਇੱਕ। ਦੂਜਾ ਫਿਰ ਮੈਡਮ ਹਰਸਿਮਰਤ ਬਾਦਲ ਹੈਗੀ ਹੈ, ਇੱਕ ਉਹਨਾਂ ਨੇ ਕਿਹਾ ਸੀ ਲਾਸਟ ਤੋੜਾਂਗੇ, ਸਿਰਸਾ ਨੇ ਕਿਹਾ, ਅਤੇ ਮੈਡਮ ਬਾਦਲ ਉਹ ਅਸਤੀਫਾ ਦੇ ਦੇਵੇ, ਹੁਣ ਤਾਂ ਮਹੀਨੇ ਵੀ ਦੋ ਤਿੰਨ ਰਹਿ ਗਏ, ਪਾਰਲੀਮੈਂਟ ਇਲੈਕਸ਼ਨ ਆਏਗੀ ਹੁਣ, ਤੋੜ ਕੇ ਪਾਸੇ ਕਰ ਆਪਾਂ ਅਲੱਗ ਅਲੱਗ ਹੋ ਜਾਣਾ। ਮੈਂ ਥੋੜ੍ਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਭਾਰਤੀ ਜਨਤਾ ਪਾਰਟੀ ਤੋਂ ਹੋਰ ਸਵਾਲ ਜਵਾਬ ਵੀ ਲੈਣੇ ਹੈਗੇ ਆ, ਸ਼੍ਰੋਮਣੀ ਅਕਾਲੀ ਦਲ ਤੋਂ ਵੀ ਜਵਾਬ ਲੈਣੇ ਹੈਗੇ ਆ, ਬਾਗੜੀਆ ਸਾਹਿਬ ਵੀ ਸਾਡੇ ਨਾਲ ਬੈਠੇ ਹੈਗੇ ਆ। ਗੱਠਜੋੜ ਵਿੱਚ ਧਰਮ ਦੀ ਧਮਕੀ ਦੇ ਮਾਇਨੇ ਕੀ ਹੈਗੇ ਆ? ਕਿਉਂਕਿ ਜੇ ਧਰਮ ਨੂੰ ਵਰਤਿਆ ਜਾ ਰਿਹਾ ਤਾਂ ਧਰਮ ਦੇ ਨਾਲ ਸਿਆਸਤ ਜੇ ਚੱਲਦੀ ਹੈਗੀ ਆ, ਤਾਂ ਧਰਮ ਦੇ ਵਿੱਚ ਸਿਆਸਤ ਆ ਜਿਹੜੀ ਉਹ ਕਿਸ ਤਰੀਕੇ ਨਾਲ ਕੰਮ ਕਰਦੀ ਹੈਗੀ ਆ? ਮਨਜਿੰਦਰ ਸਿੰਘ ਸਿਰਸਾ ਤੋਂ ਇਹ ਬਿਆਨ ਕਿਉਂ ਦਬਾਇਆ ਗਿਆ ਹੈਗਾ, ਉਸ ਦਾ ਮਤਲਬ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਹਾਂ। ਗੁਰਦੁਆਰਾ ਪ੍ਰਬੰਧਨ ਦੇ ਵਿੱਚ ਜੇ ਦਖਲਦਾਜ਼ੀ ਹੋ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਤਾਂ ਇਹ ਪਾਰਟੀ ਮਿਲ ਬੈਠ ਕੇ ਮਸਲੇ ਕਿਉਂ ਨਹੀਂ ਸਮਝਾਉਂਦੀ? ਰਾਸ਼ਟਰੀ ਸਿੱਖ ਸੰਗਤ ਦਾ ਬਿਆਨ ਵੀ ਸਾਡੇ ਕੋਲ ਪਹੁੰਚ ਗਿਆ, ਬ੍ਰੇਕ ਤੋਂ ਬਾਅਦ ਇਹ ਵੀ ਦੱਸਾਂਗੇ ਜ਼ਰੂਰ। ਸਵਾਲ ਇੱਕੋ ਹੀ ਹੈ, ਭਾਜਪਾ ਅਤੇ ਗੁਰਦੁਆਰਾ ਪ੍ਰਬੰਧਨ ਵਿੱਚ ਦਖਲਅੰਦਾਜ਼ੀ ਦੇ ਇਲਜ਼ਾਮਾਂ ਦੇ ਪਰਦੇ ਪਿੱਛੇ ਕਿਹੜੀ ਸਿਆਸਤ ਹੈ? ਜਿਹੜਾ ਰਾਸ਼ਟਰੀ ਸਿੱਖ ਸੰਗਤ ਦਾ ਪ੍ਰੈਸ ਰਿਲੀਜ਼ ਸਾਡੇ ਕੋਲ ਪਹੁੰਚੀ ਹੈ, ਉਹਨਾਂ ਨੇ ਲਿਖਿਆ ਕਿ ਸਿੱਖ ਵਿਸ਼ੇ ਉੱਪਰ ਕਾਰਜ ਕਰਨਾ ਕੇਵਲ ਅਕਾਲੀ ਦਲ ਕਾ ਇੱਕ ਅਧਿਕਾਰ ਨਹੀਂ ਹੈ। ਅਕਾਲੀ ਦਲ ਹਮੇਸ਼ਾ ਧਾਰਮਿਕ ਸਥਾਨੋਂ ਕਾ ਉਪਯੋਗ ਆਪਣੇ ਰਾਜਨੀਤਿਕ ਹਿੱਤੋਂ ਕੇ ਲਈ ਕਰਤਾ ਰਹਾ ਹੈ। ਪੂਰਵ ਮੇ ਅਕਾਲੀ ਦਲ ਦੁਆਰਾ ਸਿੱਖ ਸੰਸਥਾਓਂ ਮੇ ਕੀ ਗਈ ਦਖਲਅੰਦਾਜ਼ੀ, ਸ਼ਿਖਰ ਪਾਤੀ ਜਬ ਡੇਰਾ ਸਾਧ ਗੁਰਮੀਤ ਰਾਮ ਰਹੀਮ ਕੋ ਆਪਣੇ ਰਾਜਨੀਤਿਕ ਹਿੱਤ ਕੇ ਲਈ ਸਿੰਘ ਸਾਹਿਬਾਨੋਂ ਪਰ ਦਬਾਵ ਡਾਲਕਰ ਉਨਕੋ ਰਾਤੋ ਰਾਤ ਮਾਫ ਕਰ ਦਿਆ, ਔਰ ਐਸ ਜੀ ਪੀ ਸੀ ਕੇ ਜ਼ਰੀਏ 82 ਲੱਖ ਰੁਪਏ ਕਾ ਵਿਗਿਆਪਨ ਦਿਲਾਇਆ ਤਾਂ ਕਿ ਡੇਰਾ ਸਮਰਥਕ ਕੋਈ ਵੋਟ ਪ੍ਰਾਪਤ ਕੀਤੇ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਬਹੁਤ ਕੁਛ ਲਿਖਿਆ, ਮੈਂ ਪੰਜਾਬੀ 'ਚ ਆ ਜਾਵਾਂ, ਤੁਸੀਂ ਹਿੰਦੀ 'ਚ ਪੜ੍ਹ ਸਕਦੇ ਹੋ ਸਾਰਾ ਕੁਛ ਲਿਖਿਆ ਹੋਇਆ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਅਵਤਾਰ ਸਿੰਘ ਸ਼ਾਸਤਰੀ ਜਿਹੜੇ ਕੌਮੀ ਮਹਾਂ ਸਕੱਤਰ ਨੇ, ਕੌਮੀ ਜਨ ਸਕੱਤਰ ਨੇ, ਅਤੇ ਇਸ ਤੋਂ ਅੱਗੇ ਉਹਨਾਂ ਨੇ ਮਨਜਿੰਦਰ ਸਿੰਘ ਸਿਰਸਾ ਬਾਰੇ ਵੀ ਲਿਖਿਆ, ਸਦਾ ਮਨਜਿੰਦਰ ਸਿੰਘ ਸਿਰਸਾ ਕੋ ਪਾਰਟੀ ਕੇ ਵਿਧਾਇਕ ਰਹਿਤੇ ਹੋਏ ਭਾਜਪਾ ਕੀ ਆਲੋਚਨਾ ਕਰਨੇ ਕਾ ਕੋਈ ਨੈਤਿਕ ਅਧਿਕਾਰ ਨਹੀਂ ਹੈ। ਇਹ ਬਹੁਤ ਬੜੀ ਸਟੇਟਮੈਂਟ ਹੈ, ਜਦੋਂ ਵੀ ਕਿਸੇ ਨਿਰਣੇ ਪਰ ਅਸਹਿਮਤ ਹੈ ਤੋਂ ਪਹਿਲੇ ਪਾਰਟੀ ਸੇ ਤਿਆਗ ਪੱਤਰ ਦੇ, ਤੋ ਆਗੇ ਨੰਦੇੜ ਬੋਰਡ ਕਾ ਨਿਰਣੇ ਮਹਾਰਾਸ਼ਟਰ ਸਰਕਾਰ ਕਾ, ਕਿਉਂਕਿ ਵੇ ਕਾਨੂੰਨ ਕੇ ਤਹਿਤ ਹੋਤਾ, ਪੂਰਵ ਮੇ ਵੀ ਉਸ ਕਾਨੂੰਨ ਮੇ ਸਰਕਾਰ ਕੀ ਜ਼ਿੰਮੇਵਾਰੀ ਰੱਖੀ ਗਈ ਹੈ। ਔਰ ਵੀ ਬੜਾ ਕੁਛ ਲਿਖਾ ਹੋਇਆ ਮਿੱਤਲ ਸਾਹਿਬ, ਮਿੱਤਲ ਸਾਹਿਬ ਮੈਂ ਇੱਕ ਸਵਾਲ ਕੀਤਾ ਸੀਗਾ, ਜੇ ਤੁਸੀਂ ਕਹਿੰਦੇ ਹੋ ਸਾਡੀ ਪਾਰਟੀ ਦੇ ਟਿਕਟ ਤੋਂ ਉਹ ਵਿਧਾਇਕ ਬਣੇ ਆ, ਪਾਰਟੀ ਕੀ ਕਾਰਵਾਈ ਕਰਨ ਜਾ ਰਹੀ ਹੈ? ਰਾਸ਼ਟਰੀ ਸਿੱਖ ਸੰਗਤ ਨੇ ਵੀ ਹੁਣ ਬਿਆਨ ਦਿੱਤਾ। ਬਿਲਕੁਲ ਠੀਕ ਹੈ, ਰਾਸ਼ਟਰੀ ਸਿੱਖ ਸੰਗਤ ਦੇ ਬਿਆਨ ਤੇ ਕੋਈ ਡਿਫਰੈਂਟ ਇਸ਼ੂ ਹੈ, ਬੀਜੇਪੀ ਦਾ ਤੁਹਾਡੀ ਹੈ ਨਾ, ਰਾਸ਼ਟਰੀ ਸਿੱਖ ਸੰਗਤ ਤੁਹਾਡੀ ਹੈ ਨਾ, ਬੀਜੇਪੀ ਦਾ ਮੁੱਦਾ, ਮੈਂ ਬੀਜੇਪੀ ਦੀ ਗੱਲ ਕਰਾਂਗਾ, ਬੀਜੇਪੀ ਦਾ ਮੁੱਦਾ, ਬੀਜੇਪੀ ਇਸ ਗੱਲ ਨੂੰ ਮੁੱਦੇ ਨੂੰ ਰਾਸ਼ਟਰੀ ਸਿੱਖ ਸੰਗਤ ਨਾਲ ਤੁਸੀਂ ਸਟੈਂਡ ਨਹੀਂ ਕਰਦੇ? ਮਿੱਤਲ ਸਾਹਿਬ ਇਸ ਗੱਲ ਦਾ ਪਹਿਲਾਂ ਜਵਾਬ ਦੇ ਦਿਓ, ਰਾਸ਼ਟਰੀ ਸਿੱਖ ਸੰਗਤ ਨਾਲ ਤੁਸੀਂ ਸਟੈਂਡ ਨਹੀਂ ਕਰਦੇ? ਦੋ ਸਵਾਲ ਇਕੱਠੇ ਨਾ ਕਰੋ, ਰਾਸ਼ਟਰੀ ਸਿੱਖ ਸੰਗਤ ਦਾ ਇੱਕ ਆਪਣਾ ਸੋਚ ਔਰ ਇੱਕ ਆਪਣਾ ਵਿਚਾਰਧਾਰਾ ਹੈ, ਬੀਜੇਪੀ ਸਟੈਂਡ ਕਰਦੀ ਹੈ ਨਹੀਂ ਕਰਦੀ? ਰਾਸ਼ਟਰੀ ਸਿੱਖ ਸੰਗਤ ਕੋਈ ਪੋਲੀਟੀਕਲ ਆਊਟਫਿਟ ਨਹੀਂ ਹੈ, ਪਾਰਟੀ ਸਟੈਂਡ ਕਰਦੀ ਕਿ ਨਹੀਂ ਕਰਦੀ? ਰਾਸ਼ਟਰੀ ਸਿੱਖ ਸੰਗਤ ਪੋਲੀਟੀਕਲ ਆਊਟਫਿਟ ਨਹੀਂ ਹੈ ਔਰ ਉਹਦਾ ਬੀਜੇਪੀ ਦਾ ਪਾਰਟੀ ਜਨਤਾ ਪਾਰਟੀ ਸਟੈਂਡ ਕਰਦੀ ਹੈ ਰਾਸ਼ਟਰੀ ਸਿੱਖ ਸੰਗਤ ਨਾਲ ਜਾਂ ਨਹੀਂ? ਰਾਸ਼ਟਰੀ ਸਿੱਖ ਸੰਗਤ ਤੋਂ ਜਿਹੜੀਆਂ ਉਹਨਾਂ ਦੀਆਂ ਪੋਲੀਟੀਕਲ ਆਈਡੀਓਲੋਜੀ ਲੈ ਸਕਦੀ ਹੈ, ਉਹਨਾਂ ਤੋਂ ਥਾਟ ਲੈ ਸਕਦੀ ਹੈ, ਲੇਕਿਨ ਉਸ ਨੂੰ
ਕਿਸ ਤਰੀਕੇ ਨਾਲ ਚਲਾਣਾ ਮੰਨਣਾ ਜਾਂ ਨਹੀਂ ਮੰਨਣਾ, ਇਸ ਨੂੰ ਮੰਨਣਾ ਨਹੀਂ ਮੰਨਣਾ ਉਹ ਪਾਰਟੀ ਦੀ ਹਾਈ ਕਮਾਂਡ ਲੀਡਰਸ਼ਿਪ ਫੈਸਲਾ ਕਰੇ। ਜਿਹੜਾ ਥੋਟ ਦਿੱਤਾ ਇਹਦਾ ਫੈਸਲਾ ਮੈਂ ਨਹੀਂ ਕਰਨਾ, ਮਨਿੰਦਰ ਸਿਰਸਾ ਦਾ ਅਸਤੀਫਾ ਲੈਣਾ ਚਾਹੀਦਾ, ਇਹਦਾ ਫੈਸਲਾ ਮੈਂ ਨਹੀਂ ਕਰਨਾ, ਪਾਰਟੀ ਹਾਈ ਕਮਾਂਡ ਕਰੇਗੀ। ਪਾਰਟੀ ਹਾਈ ਕਮਾਂਡ ਦੇ ਨੋਟਿਸ 'ਚ ਗੱਲ ਆਈ ਹੈ, ਉਹ ਇਹਨੂੰ ਦੇਖਣਗੇ, ਬੈਠ ਕੇ ਗੱਲ ਕਰਨਗੇ ਔਰ ਉਸ ਤੋਂ ਬਾਅਦ ਫੈਸਲਾ ਕਰਨਗੇ। ਠੀਕ ਆ ਬਾਗੜੇ ਸਾਹਿਬ, ਬਾਗੜੇ ਸਾਹਿਬ ਮੈਨੂੰ ਥੋੜ੍ਹਾ ਜਿਹਾ ਸਮਝਾਓ, ਜਿਹੜਾ ਐਕਟ 956 ਹੈਗਾ ਉਹਦੀ ਧਾਰਾ 11 ਹੈਗੀ ਆ, ਇਹ ਤਾਰਾ ਸਿੰਘ ਦੀ ਉਹ ਨਿਯੁਕਤੀ ਹੁੰਦੀ ਹੈ, ਉਸ ਤੋਂ ਬਾਅਦ ਵਿਵਾਦ ਹੋਰ ਜ਼ੋਰ ਫੜ ਜਾਂਦਾ ਹੈਗਾ। 17 ਮੈਂਬਰ ਆ ਉੱਥੇ ਜਿਹੜੇ ਨਾਮਜ਼ਦ ਵੀ ਕੁਛ ਕੀਤੇ ਜਾਂਦੇ ਆ। ਸਵਾਲ ਇਹ ਹੈਗਾ ਕਿ ਜੇ ਉਹਨਾਂ ਕੋਲ ਅਧਿਕਾਰ ਹੈਗਾ ਤਾਂ ਸਰਕਾਰ ਅਧਿਕਾਰ ਆਪਣੇ ਕੋਲ ਕਿਉਂ ਲੈਣਾ ਚਾਹੁੰਦੀ ਹੈ ਕਿ ਫੌਜਾਂ ਕਿਸੇ ਹੋਰ ਦੀਆਂ, ਜਰਨੈਲ ਕਿਸੇ ਹੋਰ ਦਾ, ਇਹ ਤਾਂ ਚੱਲਦਾ ਨਹੀਂ, ਇਹ ਸੰਘੀ ਢਾਂਚੇ ਦਾ ਵੀ ਗਲਾ ਘੁੱਟਣ ਵਾਲੀ ਗੱਲ ਆ। ਦੇਖੋ ਇਹਦੇ ਪਿੱਛੇ ਬਹੁਤ ਕੁਛ ਹੈ, ਮਾੜੀ ਚੰਗੀ ਜੇ ਦੋ ਪਾਰਟੀਆਂ ਨੇ ਜਿਹੜੀਆਂ, ਜਿਸ ਤਰ੍ਹਾਂ ਹੁਣ ਕਿਉਂਕਿ ਗੱਲ ਨੂੰ ਸਾਫ਼ ਕਰਨ ਦਾ ਫਾਇਦਾ ਹੈ, RSS ਜਾਂ BJP ਔਰ ਕਾਂਗਰਸ। BJP ਵੀ ਧਰਮ ਬੇਸਡ ਹੈ, ਇਹਨਾਂ 'ਚ ਕੁਛ ਬੰਦੇ ਸੈਕੂਲਰ ਨੇ, ਔਰ ਜਿਹੜੀ ਕਾਂਗਰਸ ਹੈ ਉਹ ਬਾਈ ਐਂਡ ਲਾਰਜ ਸੈਕੂਲਰ ਹੈ, ਕੁਛ ਬੰਦੇ ਉਹਨਾਂ 'ਚ ਕਮਿਊਨਲ ਨੇ। ਇਹ ਦੋ ਚੀਜ਼ਾਂ ਹਨ। ਨਹਿਰੂ ਬਜ਼ਾਤ ਖੁਦ ਚਾਹੇ ਕਿਸ ਤਰ੍ਹਾਂ ਸੀ, ਲੇਕਿਨ ਉਹ ਡੈਮੋਕ੍ਰੈਟਿਕ ਸੈਟਅਪ ਦੇ ਹਾਮੀ ਸੀ, ਕਿਉਂਕਿ ਉਸ ਵੇਲੇ ਯੂਨਿਟਰੀ ਫਾਰਮ ਆਫ ਗਵਰਨਮੈਂਟ ਦਾ ਸਵਾਲ ਪੈਦਾ ਹੋਇਆ ਜਦੋਂ ਮੇਰ ਚੰਦ ਮਹਾਜਨ ਨੇ ਪੈਦਾ ਕੀਤਾ, ਉਸ ਨੂੰ ਨਹਿਰੂ ਨੇ ਰੋਕਿਆ ਕਿ ਯੂਨਿਟਰੀ ਫਾਰਮ ਆਫ ਗਵਰਨਮੈਂਟ ਹਿੰਦੁਸਤਾਨ 'ਚ ਨਹੀਂ ਚੱਲਦੀ, ਇਹ ਮਲਟੀਕਲਚਰਲ ਹੈ, ਐਂਡ ਹੀ ਵਾਰਨਡ ਅਗੇਂਸਟ ਵਟ ਹੀ ਕਾਲਡ ਮਜੋਰਿਟੀ ਨੈਸ਼ਨਲਿਜ਼ਮ। ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਜਿਹੜਾ ਮੈਂ ਬੇਸਿਕ ਗੱਲ ਕਰਦਾ ਕਿ BJP ਔਰ ਅਕਾਲੀ ਦਲ ਦਾ ਗੱਠਜੋੜ ਜਿਹੜਾ ਹੈ ਇਹ ਅਧਰਮੀ ਹੈ, ਦੋਨੋਂ ਧਰਮ ਬੇਸਡ ਕੰਮ ਹੈਗੀਆਂ ਨੇ, ਔਰ ਇਹਨਾਂ ਦਾ ਜਿਹੜਾ ਇਕੱਠਾ ਹੋਣਾ ਇਹ ਮੁਨਾਸਿਬ ਨਹੀਂ ਹੈ, ਇਹ ਸਿਰਫ ਪੋਲੀਟਿਕਸ ਵਾਸਤੇ ਹੋਇਆ। ਉਹ ਤਾਂ ਕਹਿੰਦੇ ਜੇ ਹਿੰਦੂ ਸਿੱਖ ਦੇ ਵਿੱਚ ਏਕਤਾ ਹੈਗੀ ਆ, ਭਾਰਤੀ ਜਨਤਾ ਪਾਰਟੀ ਦੇ ਅਕਾਲੀ ਦਲ ਗੱਠਜੋੜ ਕਰਕੇ ਆ, ਉਹ ਤਾਂ ਵਾਰ ਵਾਰ ਇੱਕੋ ਗੱਲ ਕਹਿੰਦੇ ਆ, ਤੁਸੀਂ ਕਹਿ ਰਹੇ ਹੋ ਅਧਰਮੀ ਹੈ। ਅਧਰਮੀ ਹੈ, ਬਿਲਕੁਲ ਅਧਰਮੀ ਹੈ। ਦੇਖੋ ਨਾ ਸਿੱਧੀ ਗੱਲ ਹੈ, ਜੇ ਹੁਣ ਸਾਫ਼ ਉੱਦਾਂ ਦੇਖੋ, ਸਾਡਾ ਧਰਮ ਨਾਲ ਕੋਈ ਵਖੇੜਾ ਨਹੀਂ ਹੈ, ਉਹ ਆਪਣੇ ਧਰਮ 'ਚ ਠੀਕ ਰਹਿਣ, ਅਸੀਂ ਆਪਣੇ ਧਰਮ 'ਚ ਹਾਂ, ਸਾਡੇ ਧਰਮ ਦੀ ਕੋਈ ਸਾਂਝ ਨਹੀਂ ਹੈ, ਸਾਡਾ ਇੱਕ ਰੱਬ ਹੈ, ਇਹ ਬਹੁਮਤ ਦੇ ਬਹੁਦੇਵ ਨੂੰ ਮੰਨਦੇ ਆ, ਸਾਡੇ 'ਚ ਰੱਬ ਜਨਮ ਨਹੀਂ ਲੈਂਦਾ, ਇਹਨਾਂ ਦੇ ਜਨਮ ਲੈਂਦਾ। ਮੈਂ ਕਹਿੰਦਾ ਉਹਦੇ ਵਾਸਤੇ ਹੁਣ ਸਰਕਾਰ ਪੰਜਾਬ ਦੀ, ਇਹ ਪਹਿਲਾਂ ਕਿਉਂ ਨਹੀਂ ਹੋਇਆ ਜਦੋਂ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਸੀ, ਉਦੋਂ ਸਵਾਲ ਕਿਉਂ ਨਹੀਂ ਹੋਇਆ? ਮੈਂ ਹੀ ਤਾਂ ਸਵਾਲ ਕਰ ਰਿਹਾ, ਹੁਣੇ ਹੋ ਗਿਆ, ਹੁਣ ਉਹ ਪਾਵਰ 'ਚੋਂ ਨਿਕਲ ਗਏ ਅਕਾਲੀ, ਇੱਥੋਂ ਹੁਣ ਅਗਲੀ ਇਲੈਕਸ਼ਨ ਨਾਲ ਆ ਰਹੀ ਹੈ, ਔਰ ਹੁਣ ਜੋ ਹੋਏਗਾ ਉਹ ਹੋਏਗਾ ਜੋ RSS ਆ ਜਿਹੜੀ ਹੈ ਤੁਹਾਡੀ ਰਾਸ਼ਟਰੀ ਸਿੱਖ ਸੰਗਤ, ਜੋ ਉਹ ਕਹੇਗੀ ਉਹ ਕਰਨਗੇ ਦਿੱਲੀ ਵਾਲੇ, ਤਾਂ ਕਿ ਜਿਹੜਾ ਤੁਹਾਡਾ ਸਿੱਖ ਸੰਗਤ ਇੱਥੋਂ ਦਾ ਤੁਹਾਡਾ ਜਿਹਨੂੰ ਕਹਿੰਦੇ ਹੋ ਉਹ ਅਕਾਲੀ ਦਲ ਦਾ ਜਿਹੜਾ ਯੂਥ ਵਿੰਗ ਹੈ, ਉਸ ਨੂੰ ਨਿਗੇਟ ਕਰਨ ਵਾਸਤੇ ਇਹ RSS ਬਣਿਆ, ਇਹ ਜਿਹੜਾ ਹੈਗਾ ਰਾਸ਼ਟਰੀ ਸਿੱਖ ਸੰਗਤ। ਤੁਸੀਂ ਕਹਿ ਰਹੇ ਹੋ ਕਿ ਰਾਸ਼ਟਰੀ ਸਿੱਖ ਸੰਗਤ ਦੀ ਸਾਰੀ ਚਾਲ ਹੈ, ਹਾਂਜੀ ਰਾਸ਼ਟਰੀ ਸਿੱਖ ਸੰਗਤ ਦੀ ਸਾਰੀ ਚਾਲ ਹੈ, ਤੁਸੀਂ ਇਹ ਕਹਿ ਰਹੇ? ਨਹੀਂ, ਇਹ ਸੈਂਟਰ ਵੱਲੋਂ ਸਿੱਖਾਂ ਦੇ ਸਪੋਕਸਮੈਨ ਬਣਾਏ ਨੇ, ਜਿਹੜੇ ਉਹਨਾਂ ਦੇ ਕਹੇ ਤੇ ਸੈਂਟਰ ਵਾਲੇ ਤੁਹਾਡੀ ਕੁਛ ਮੰਨਣਗੇ, ਫਿਰ ਉਹ ਸਾਰੇ ਕਹਿਣਗੇ ਦੇਖੋ ਜੀ ਸਾਨੂੰ ਇਹਨਾਂ ਨੇ ਕਰਾ ਕੇ ਦਿੱਤਾ। ਸਵਾਲ ਪੈਦਾ ਇਹ ਹੁੰਦਾ ਜਿਹੜੀਆਂ ਬੇਸਿਕ ਚੀਜ਼ਾਂ ਨੇ ਉੱਥੇ ਜਿਹੜੀ ਮਰਿਆਦਾ ਹੈ ਉਸ ਨੂੰ ਜਿਹੜਾ ਕੰਟਰੋਲ ਕਰਦਾ ਉਹ ਆਪ ਮਰਿਆਦਾ ਦਾ ਧਾਰਨੀ ਹੋਣਾ ਚਾਹੀਦਾ, ABC ਦਾ ਸਵਾਲ ਨਹੀਂ ਹੈ, ਆਇਆ ਉਹ ਧਾਰਨੀ ਹੈ ਅਸਤੀਫਾ ਦਿੱਤਾ, ਹੁਣ ਅਸਤੀਫਾ ਲਾ ਕੇ ਮੁੜ ਕੇ ਉਸਨੂੰ ਲਗਾਇਆ ਜਾਂਦਾ, ਇਹ ਕੋਈ ਸਾਫ਼ ਤਾਂ ਨਹੀਂ ਨਾ ਹੋ ਸਕਦੀ ਗੱਲ, ਇਹ ਜਿਹੜੀਆਂ ਚੀਜ਼ਾਂ ਨੇ ਸਿਆਸਤ ਦਾ ਸਿਆਸੀ ਗੱਠਜੋੜ ਹੈ ਨਾ ਜਿਹੜੀ, ਉਸ ਦਾ ਧਰਮ ਉੱਤਰ ਇਹ ਨੈਗੇਟਿਵ ਅਸਰ ਹੈ ਨਾ, ਇੱਥੇ ਮੁੜ ਦਿੱਤਾ ਅਕਾਲੀ ਦਲ ਨੇ, SGP ਜਿਹੜਾ RSS ਦਾ ਹੈਗਾ ਇਸ ਵੇਲੇ ਜਿਹੜਾ ਇਹ ਖਾਲਸਾ ਕਾਲਜ ਚੀਫ ਐਗਜ਼ੈਕਟਿਵ ਹੈ ਛੀਨਾ, ਉਹ RSS ਦਾ ਬੰਦਾ, ਇਸੇ ਤਰ੍ਹਾਂ ਤੁਹਾਡੇ SGPC 'ਚ ਉੱਥੇ ਵੀ ਇਹੀ ਹਾਲ ਹੈ। ਤੁਸੀਂ ਸਿੱਧੇ ਸ਼ਬਦਾਂ ਵਿੱਚ ਬਾਗੜੇ ਸਾਹਿਬ ਕਹੋ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਰਿਸ਼ਤੇ ਦੇ ਵਿਚਾਲੇ RSS ਦੀ ਐਂਟਰੀ ਹੈ, RSS ਇਹ ਧਾਰਮਿਕ ਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈ। ਦੇਖੋ ਜੀ ਇਹ ਤਾਂ ਹੁਣ ਸਿੱਧੀ ਗੱਲ ਹੈ ਵੀ RSS ਕਿਸੇ ਮਾਈਨੋਰਿਟੀ ਨੂੰ ਐਕਸੈਪਟ ਨਹੀਂ ਕਰਦੇ, ਸੋਰੀ ਟੂ ਸੇ ਦੈਟ। ਠੀਕ ਹੈ, ਹਾਂਜੀ ਦੇਖੋ ਜੇ ਥੋੜ੍ਹੇ ਆਪਾਂ ਬੈਕਗਰਾਊਂਡ ਜਾਈਏ ਨਾ ਜੀ, RSS ਸਿੱਖ ਧਰਮ ਦੇ ਵਿੱਚ ਇੰਟਰਫੇਅਰ ਬਿਲਕੁਲ ਕਰਦਾ, ਸਿੱਖ ਸੰਗਤ ਜਿਹੜੀ ਬਣਾਈ ਹੋਈ ਉਹ ਸਿੱਧੇ ਤੌਰ 'ਤੇ ਕਰਦੀ ਹੈਗੀ ਹੈ, ਜਿਹੜਾ ਕਿ ਸਿੱਖ ਕੌਮ ਨੂੰ ਬਰਦਾਸ਼ਤ ਨਹੀਂ ਹੈਗੀ ਹੈ,
ਇੱਥੋਂ ਤੱਕ ਕਿ ਉਹ ਤਾਂ ਸਿੱਖ ਕੌਮ ਨੂੰ ਇੱਕ ਅਲੱਗ ਕੌਮ ਵੀ ਨਹੀਂ ਮੰਨਦੇ ਹੈਗੇ ਹੈ। ਜਿੱਥੋਂ ਤੱਕ ਨੰਦੇੜ ਸਾਹਿਬ ਦਾ ਜਿਹੜਾ ਸੰਵਿਧਾਨ ਬਣਿਆ ਹੋਇਆ, ਬਿਲਕੁਲ ਸੰਵਿਧਾਨ ਬਣਿਆ ਹੋਇਆ ਜੋ ਨੰਦੇੜ ਸਾਹਿਬ ਦਾ ਸੀਗਾ ਉੱਥੋਂ ਦੀ ਜਿਹੜੀ ਬੈਕਗ੍ਰਾਉਂਡ। 2014 ਦੇ ਵਿੱਚ ਉੱਥੋਂ ਜਸਟਿਸ ਜੇ ਐਸ ਭਾਟੀਆ ਜਿਹੜਾ ਬੰਬੇ ਹਾਈਕੋਰਟ ਦੇ ਸੀ ਉਹਨਾਂ ਦੀ ਕਮੇਟੀ ਬਣੀ ਸੀ ਇੱਕ, ਬਿਲਕੁਲ ਠੀਕ ਹੈ। ਉੱਥੇ ਡਿਮਾਂਡ ਹੋਈ ਸੀਗੀ ਕਿ ਜਿਹੜੀ ਐਸ ਜੀ ਪੀ ਸੀ ਦੇ 4 ਮੈਂਬਰ ਲਾਏ ਜਾਂਦੇ ਨੇ ਇਹ ਸਿੱਧੀ ਸਿੱਧੀ ਦਖਲਦਾਰੀ ਹੈ ਜਾਂ ਸਿੱਖ ਉੱਥੇ ਦਾ ਕੰਟਰੋਲ ਹੋ ਜਾਂਦਾ, ਸਾਨੂੰ ਲੋਕਲ ਲੀਡਰ ਚਾਹੀਦੇ ਨੇ। ਉਸੇ ਮੁਤਲਕ ਐਕਟ ਅਮੈਂਡ ਹੋਇਆ, ਐਕਟ ਅਮੈਂਡ ਹੋ ਕੇ ਇਹ ਹੋਇਆ। ਲੇਕਿਨ ਹੁਣ ਜਿਹੜਾ ਇਸ ਮੌਕੇ ਜਿਹੜਾ ਰੌਲਾ ਪਾਉਣਾ ਇਹਨਾਂ ਦਾ, ਅਕਾਲੀ ਦਲ ਦਾ ਜੋ ਪੰਜਾਬ ਦੇ ਵਿੱਚ ਖੁੱਸਿਆ ਆਧਾਰ ਹੈਗਾ, ਪੰਜਾਬ ਦੇ ਵਿੱਚ ਤਾਂ ਉਹ ਪੰਥ ਦੇ ਦੁੱਖ ਹੀ ਨੇ, ਉੱਥੋਂ ਹੁਣ ਮਸਲਾ ਚੁੱਕ ਕੇ ਲਿਆ ਕੇ ਆਪਣੇ ਆਪ ਨੂੰ ਕਿਸੇ ਤਰ੍ਹਾਂ ਕਾਇਮ ਨਾ ਕਰਨਾ ਚਾਹੁੰਦੇ ਨੇ, ਜਿਸ ਸਿਰ ਮੀਡੀਆ ਹਾਈਪ ਲੈਣਾ ਚਾਹ ਰਹੇ ਆ। ਬਿਲਕੁਲ ਪੰਜਾਬ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਜਿਹੜਾ ਆਧਾਰ ਫਟਾਫਟ ਜਵਾਬ ਦੇ ਦਿਓ, ਤੁਸੀਂ ਤੁਹਾਡਾ ਜਿਹੜਾ ਕਾਂਗਰਸ ਨੇ ਤੁਹਾਡੇ ਇਲਜ਼ਾਮ ਲਾਇਆ, ਤੁਹਾਡਾ ਆਧਾਰ ਆ ਜਿਹੜਾ ਉਹ ਖੁੱਸਦਾ ਜਾ ਰਿਹਾ, ਉਸ ਖੁੱਸ ਦੇ ਆਧਾਰ ਦੇ ਵਿਚਾਲੇ ਤੁਸੀਂ ਪੰਥ ਦੇ ਮੁੱਦੇ ਚੱਕ ਕੇ ਆਪਦੇ ਖੁੱਸ ਦੇ ਆਧਾਰ ਤੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹੀ ਕਹਿ ਰਹੇ ਹੋ ਨਾ? ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਗੱਲ ਇਹ ਹੈ, ਸਵੈ ਸਾਹਿਬ ਜਿਹੜੇ ਬੈਠੇ ਹੈਗੇ ਆ, ਚਾਹੇ ਬੁਲਾਰੇ ਕਿਸੇ ਦੇ ਵੀ ਹੋਣ, ਪਰ ਨਾਲ ਦੀ ਨਾਲ ਸਿੱਖ ਵੀ ਹੈਗੇ ਆ। ਜੇ ਇਹ ਕੋਈ ਸਿੱਖ ਦੇ ਬਤੌਰ ਇਸ ਤਰ੍ਹਾਂ ਦੀ ਗੱਲ ਕਰਦੇ ਆ ਤਾਂ ਇਹ ਗਲਤ ਗੱਲ ਕਰ ਰਹੇ। ਤੁਸੀਂ ਅਕਾਲੀ ਦਲ ਦੇ ਸਿੱਖ ਹੋ ਗਏ, ਕੀ ਕੀਤਾ? ਇੱਕ ਮਿੰਟ ਠਹਿਰੋ, ਅਕਾਲੀ ਦਲ ਸਿੱਖ ਹੋ ਗਏ ਕੀ ਕੀਤਾ? ਹੁਣ ਵਿਅਦਮੀਆਂ ਕਿਹਨੇ ਕਰਾਈਆਂ? ਤੁਸੀਂ ਕਿਹੜੀ ਗੱਲ ਕਰਦੇ ਹੋ? ਜਸਟਿਸ ਭਾਟੀਆ ਕਮੇਟੀ ਆ ਗਈ, ਤੁਹਾਡੇ ਕੋਲ ਸਿੱਖਣਾ ਸਿੱਖ ਕੌਣ ਸਿੱਖ ਹੁੰਦਾ ਕੌਣ ਸਿੱਖ ਨਹੀਂ ਹੁੰਦਾ, ਇਹ ਤੁਹਾਡੇ ਕੋਲ ਸਿੱਖਿਆ ਲੈਣੀ ਹੈ। ਜਿਹੜਾ ਸਵਾਲ ਕਾਂਗਰਸ ਨੇ ਚੁੱਕਿਆ, ਇਹੀ ਸਵਾਲ ਰਾਸ਼ਟਰੀ ਸਿੱਖ ਸੰਗਤ ਵੀ ਚੁੱਕ ਰਹੀ ਹੈ, ਇਹੀ ਸਵਾਲ ਆਰਪੀ ਸਿੰਘ ਨੇ ਵੀ ਚੁੱਕਿਆ ਹੈਗਾ। ਹੁਣ ਤੁਸੀਂ ਰਾਸ਼ਟਰੀ ਸਿੱਖ ਸੰਗਤ ਦੇ ਖਿਲਾਫ ਬੋਲੋਗੇ ਕੁਛ? ਨਹੀਂ ਨਹੀਂ, ਦੇਖੋ ਜਿਹੜੀ ਰਾਸ਼ਟਰੀ ਸਿੱਖ ਸੰਗਤ ਹੈਗੀ ਹੈ, ਇਹ ਕੋਈ ਇਹ ਪੋਲੀਟੀਕਲ ਪਾਰਟੀ ਨਹੀਂ ਹੈਗੀ, ਇਹ ਉਹਨਾਂ ਦਾ ਇੱਕ ਵਿੰਗ ਹੈਗਾ। ਜੇ ਅੱਜ ਬੀਜੇਪੀ ਦਾ ਨਾ, ਬੀਜੇਪੀ ਦਾ ਵਿੰਗ ਨਹੀਂ ਹੈ, ਬੀਜੇਪੀ ਦਾ ਨਹੀਂ, ਆਰਐਸਐਸ ਦਾ ਵਿੰਗ, ਆਰਐਸਐਸ ਦਾ ਇੱਕ ਵਿੰਗ ਹੈਗਾ। ਆਰਐਸਐਸ ਕਿਹਦਾ ਵਿੰਗ ਹੈ? ਆਰਐਸਐਸ ਕਿਸੇ ਦਾ ਵਿੰਗ ਨਹੀਂ ਹੈ, ਆਰਐਸਐਸ ਇੱਕ ਆਪਣੀ ਬੋਡੀ ਹੈ। ਦੇਖੋ ਆਰਐਸਐਸ ਇੱਕ ਉਹਨਾਂ ਦੀ ਆਪਣੀ ਬੋਡੀ ਹੈਗੀ ਹੈ, ਬੇਸ਼ੱਕ ਬੀਜੇਪੀ ਦੀ ਬੋਡੀ ਤੋਂ ਲੰਦੀ ਹੈ। ਅੱਛਾ, ਬੀਜੇਪੀ ਦੀ ਬੋਡੀ ਤੋਂ ਸੇਧ ਲੰਦੀ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਐਸਜੀਪੀਸੀ ਹੈ। ਸਿੱਧਾਂਤ ਜ਼ਰੂਰ ਹੈਗਾ ਜਿਹੜਾ ਮੀਰੀ ਪੀਰੀ ਦਾ ਹੈਗਾ, ਜਦੋਂ ਵੀ ਸਿੱਖਾਂ ਨੇ ਸੇਧ ਲੈਣੀ ਹੈ ਤਾਂ ਜਿਹੜੀ ਹੈਗੀ ਹੈ ਧਰਮ ਤੋਂ ਲੈਣੀ ਹੈ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੈ ਨਾ ਇਹਦੀ ਗੁਰਦੁਆਰਾ ਬੋਰਡ ਵਾਲੀ ਗੱਲ, ਦੇਖੋ ਇਹ ਜਦੋਂ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੋਈ, ਜਿਸ ਤਰ੍ਹਾਂ ਭਾਟੀਆ ਵਾਲੀ ਉਹਦੀ ਗੱਲ ਆਪਾਂ ਕਰ ਰਹੇ, ਇਹ ਗੱਲਬਾਤ ਸ਼ੁਰੂ ਕਿੱਥੋਂ ਹੋਈ? ਗੁਰਦੁਆਰਾ ਨੰਦੇੜ ਸਾਹਿਬ ਦਾ ਜਿਹੜਾ ਜਥੇਦਾਰ ਹੈਗੇ ਆ, ਜਦੋਂ ਉਹਨਾਂ ਨੇ ਲੋਕਾਂ ਦੇ ਵਿੱਚ ਖੜ ਕੇ ਇਹ ਗੱਲ ਕਹੀ ਔਰ ਡੀਸੀ ਦੇ ਜਾ ਕੇ ਮੈਮੋਰੰਡਮ ਦਿੱਤਾ ਕਿ ਸਿੱਧਾ ਸਿੱਧਾ ਸਾਡੇ ਉਹਦੇ ਵਿੱਚ ਧਰਮ ਦੇ ਵਿੱਚ ਦਖਲਦਾਰੀ ਹੋ ਰਹੀ ਹੈ, ਉਹ ਤੋਂ ਬਾਅਦ ਸਿੱਖਾਂ ਨੇ ਜਿਹੜੀ ਹੈਗੀ ਆ, ਇਹ ਕੋਈ ਇਹ ਪਲੈਨਡ ਨਹੀਂ ਹੈਗੀ ਵੀ ਪੰਜਾਬ ਦੇ ਸਿੱਖਾਂ ਨੇ ਇਹ ਸ਼ੁਰੂਆਤ ਕੀਤੀ ਹੈ, ਇਹ ਸ਼ੁਰੂਆਤ ਉੱਥੇ ਤੋਂ ਹੋਈ ਹੈ ਨੰਦੇੜ ਸਾਹਿਬ ਤੋਂ। ਔਰ ਮੈਂ ਬੀਜੇਪੀ ਤੁਹਾਡੀ ਸੁਣਦੀ ਵੀ ਗੱਲ ਕਿ ਨਹੀਂ? ਹਾਂਜੀ, ਬੀਜੇਪੀ ਤੁਹਾਡੀ ਗੱਲ ਸੁਣਦੀ ਵੀ ਹੁਣ ਕਿ ਨਹੀਂ? ਨਹੀਂ, ਬਿਲਕੁਲ ਸੁਣਦੀ ਹੈ ਜੀ, ਇਹ ਤਾਂ ਦੇਖੋ ਗੱਲ ਇਹ ਹੈ। ਚਲੋ ਮੈਂ ਇੱਕ ਛੋਟਾ ਆਰਐਸਐਸ ਤੇ ਜਾਂ ਥੱਲੇ, ਮੈਂ ਇੱਕ ਹੋਰ ਛੋਟਾ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਹਾਲਾਂਕਿ ਦੋਨੋਂ ਪਾਰਟੀਆਂ ਜਿਹੜੀਆਂ ਉਹ ਆਪਦੇ ਤਰੀਕੇ ਨਾਲ ਪੇਸ਼ ਕਰ ਰਹੀਆਂ ਹੈਗੀਆਂ ਸਾਰੇ ਮੁੱਦੇ ਨੂੰ, ਪਰ ਇਸ ਮੁੱਦੇ ਦੇ ਵਿਚਾਲੇ ਜੇ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ 'ਤੇ ਇਲਜ਼ਾਮ ਲੱਗਦੇ ਹੈਗੇ ਆ ਕਿ ਉਹ ਧਾਰਮਿਕ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕਰਦੇ ਪਏ ਹੈਗੇ ਆ, ਜੇ ਇਹੋ ਜਿਹੇ ਇਲਜ਼ਾਮ ਲੱਗਦੇ ਹੈਗੇ ਜਿਵੇਂ ਬਾਗੜੀ ਸਾਹਿਬ ਕਹਿ ਰਿਹਾ ਕਿ ਘੱਟ ਗਿਣਤੀਆਂ ਇਹਨਾਂ ਨੂੰ ਬਰਦਾਸ਼ਤ ਨਹੀਂ ਹੈਗੀਆਂ, ਤਾਂ ਫਿਰ ਇਹੋ ਜਿਹੇ ਇਲਜ਼ਾਮ ਜਦੋਂ ਮਿਸ਼ਨ 2019 ਦੇ ਵਿਚਾਲੇ ਲੱਗਣ ਅਤੇ ਫਿਰ ਇਹਨਾਂ ਦੇ ਸਿਆਸੀ ਮਾਇਨੇ ਨਿਕਲਦੇ ਜ਼ਰੂਰ ਆ। ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਪੁੱਛਾਂਗੇ ਜ਼ਰੂਰ। ਸਵਾਲ ਇੱਕ ਪੁੱਛ ਰਹੇ, ਭਾਜਪਾ ਅਤੇ ਗੁਰਦੁਆਰਾ ਪ੍ਰਬੰਧਨ ਵਿੱਚ ਦਖਲਅੰਦਾਜ਼ੀ ਦੇ ਇਲਜ਼ਾਮਾਂ ਦੇ ਪਰਦੇ ਪਿੱਛੇ ਕਿਹੜੀ ਸਿਆਸਤ? ਬਾਗੜੀ ਸਾਹਿਬ, ਥੋੜ੍ਹਾ ਜਿਹਾ ਮੈਨੂੰ ਤੁਸੀਂ ਧਰਮ ਅਤੇ ਸਿਆਸਤ ਦਾ ਜ਼ਿਕਰ ਇਕੱਠਾ ਕਰਦੇ ਹੈਗੇ, ਮੈਨੂੰ ਥੋੜ੍ਹਾ ਜਿਹਾ ਸਮਝਾ ਦਿਉ। ਜਦੋਂ ਦਿੱਲੀ ਦੇ ਇੱਕ ਕਾਲੇ ਦਾ ਮਸਲਾ ਆਉਂਦਾ, ਦਿਆਲ ਸਿੰਘ ਕਾਲੇ ਦਾ, ਜਦੋਂ ਹਜ਼ੂਰ ਸਾਹਿਬ ਦਾ ਮਸਲਾ ਆਉਂਦਾ, ਤਕਸ਼ੀਰ ਹਜ਼ੂਰ ਸਾਹਿਬ ਦਾ, ਦਿੱਲੀ ਤੋਂ ਹੀ ਬਿਆਨ ਦਵਾਏ ਜਾਂਦੇ ਆ, ਇਹਦਾ ਮਤਲਬ ਸਮਝਾ ਸਕਦੇ ਹੋ ਮੈਨੂੰ? ਕਿਉਂਕਿ ਸ਼੍ਰੋਮਣੀ ਕਮੇਟੀ ਵੀ ਪਹਿਲਾਂ ਬੋਲ ਸਕਦੀ ਹੈ, ਸ਼੍ਰੋਮਣੀ ਕਮੇਟੀ ਵੀ ਅਤੇ DSGMC ਵੱਲੋਂ ਜਾਂ ਦਿੱਲੀ ਇਕਾਈ ਵੱਲੋਂ ਸ਼੍ਰੋਮਣੀ ਕਮੇਟੀ, ਦੇਖੋ ਉੱਥੋਂ ਕਿਉਂ ਬੋਲਿਆ? ਦਿੱਲੀ ਇਕਾਈ ਤੁਸੀਂ ਕਹਿ ਸਕਦੇ ਹੋ, DJ ਨਾ ਉਹ ਦਿੱਲੀ ਕਮੇਟੀ ਹੈ ਅਤੇ ਨਾ SGPC ਦੇ ਸਕਦੀ ਹੈ। SGPC ਸਿੱਖ ਨੁਮਾਇੰਦਾ ਨਹੀਂ ਹੈ, ਗੁਰਦੁਆਰਾ ਪ੍ਰਬੰਧਕ ਹੈ, ਇਹਨਾਂ ਨੂੰ ਬਿਆਨ ਦੇਣ ਦਾ ਕੋਈ ਅਧਿਕਾਰ ਨਹੀਂ ਹੈ।
ਅਧਿਕਾਰ ਅਗਰ ਹੈ ਤਾਂ ਅਕਾਲੀ ਦਲ ਨੂੰ ਹੈ। ਇਹਨਾਂ ਨੇ ਚਿੱਠੀ ਲਿਖੀ ਹੈ, ਬਕਾਇਦਾ ਚਿੱਠੀ ਲਿਖੀ ਸੀ, ਲੌਂਗੋਵਾਲ ਸਾਹਿਬ ਨੇ ਚਿੱਠੀ ਲਿਖੀ ਹੈ ਇਸ ਮੁੱਦੇ ਤੇ। ਇਹ ਗਲਤ ਹੈ, ਇਹ ਚਿੱਠੀ ਜਾਣੀ ਚਾਹੀਦੀ ਹੈ ਅਕਾਲੀ ਦਲ ਵੱਲੋਂ। ਇਹਨਾਂ ਦਾ ਜਿਹੜਾ ਅਕਾਰਾ ਇਜ਼ਹਾਰ ਹੈ ਉਹ ਪੰਜਾਬ ਤੱਕ ਲਿਮਿਟਿਡ ਹੈ। ਅਕਾਲੀ ਦਲ ਵੀ ਇਤਰਾਜ਼ ਜਤਾ ਚੁੱਕਿਆ, ਅਕਾਲੀ ਦਲ ਵੀ ਇਤਰਾਜ਼ ਜਤਾ ਚੁੱਕਿਆ, ਅਮਿਤ ਸ਼ਾਹ ਦੇ ਕੋਲੇ ਗੱਲਬਾਤ ਮੋਦੀ ਸਾਹਿਬ ਨੇ ਚਿੱਠੀ ਲਿਖੀ ਜਾ ਠੀਕ ਹੈ, ਉਹਨਾਂ ਦਾ ਬਣਦਾ ਹੈ। ਹੁਣ ਸਵਾਲ ਪੈਦਾ ਇਹ ਹੁੰਦਾ ਜੋ ਸਰਸਾ ਸਾਹਿਬ ਨੇ ਖੜਾ ਕੀਤਾ ਹੈ, ਹੁਣ ਉਸਦਾ ਇੱਕੋ ਇਲਾਜ ਹੈ ਅਕਾਲੀ ਦਲ ਕੋਲ, ਜਾਂ ਉਸ ਨੂੰ ਐਕਸੈਪਟ ਕਰਨ ਜਾਂ ਰਿਜੈਕਟ ਕਰਨ। ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਨੂੰ, ਹਾਂ ਮਨਜਿੰਦਰ ਸਿੰਘ ਸਿਰਸਾ ਦਾ ਨਿੱਜੀ ਬਿਆਨ ਹੈ, ਮੈਂ ਜਾਤੀ ਤੌਰ ਮਨਜਿੰਦਰ ਸਿੰਘ ਸਿਰਸਾ ਦਾ ਨਿੱਜੀ ਬਿਆਨ ਹੈ ਤਾਰਨੀ ਸਾਹਿਬ, ਮਨਜਿੰਦਰ ਸਿੰਘ ਸਿਰਸਾ ਪਾਰਟੀ ਦੇ ਬੁਲਾਰੇ ਨਹੀਂ। ਮੈਂ ਤੁਹਾਨੂੰ ਇਹ ਕਹਿ ਰਿਹਾ ਕੋਈ ਜ਼ੋਰ ਸਰਸਾ ਸਾਹਿਬ ਨੇ ਬਿਆਨ ਦਿੱਤਾ, ਮੈਂ ਜਾਤੀ ਤੌਰ ਤੇ ਸਿੱਖ ਹੋਣ ਦੇ ਨਾਤੇ ਮੈਂ ਬਿਲਕੁਲ ਸਹਿਮਤ ਹੈਗਾ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਹੋਣ ਦੇ ਨਾਤੇ ਦੱਸੋ ਮੈਨੂੰ ਤਾਰਨੀ ਸਾਹਿਬ, ਮੈਂ ਬੁਲਾਰਾ ਹੋਣ ਦੇ ਨਾਤੇ ਵੀ ਮੈਂ ਕਹਿ ਰਿਹਾ ਕਿ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਕਿਸੇ ਸਰਕਾਰ ਨੂੰ ਕਿਸੇ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਪਾਰਟੀ ਸਹਿਮਤ ਹੈ ਜਾਂ ਨਹੀਂ, ਇਸ ਦਾ ਮੈਂ ਉਹੀ ਗੱਲ ਕਰ ਰਿਹਾ ਨਾ। ਮਨਜਿੰਦਰ ਸਿੰਘ ਸਿਰਸਾ ਨੇ ਜਿਹੜਾ ਗੱਠਜੋੜ ਬਾਰੇ ਬੋਲਿਆ ਉਸ ਨਾਲ ਪਾਰਟੀ ਇਤਫਾਕ ਰੱਖਦੀ ਹੈ ਨਹੀਂ, ਇੱਥੇ ਆ ਜਾਓ, ਬਿਆਨ ਦੇ ਨਾਲ ਅਸੀਂ ਬਿਲਕੁਲ ਸਹਿਮਤ ਹੈਗੇ ਆ, ਪਰ ਜਿਹੜੀ ਗੱਠਜੋੜ ਵਾਲੀ ਗੱਲ ਹੈਗੀ ਆ ਉਹ ਪਾਰਟੀ ਹਾਈ ਕਮਾਂਡ ਦੇ ਵਿੱਚ, ਚਾਹੇ ਬੀਜੇਪੀ ਦੀ ਹਾਈ ਕਮਾਂਡ ਹੈਗੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਹੈਗੀ ਆ, ਉਹਦੇ ਵਿੱਚ ਇਹ ਵਿਚਾਰਿਆ ਜਾਊਗਾ, ਨਾ ਕਿ ਬੋਲਦੇ ਨਹੀਂ ਮੇਰੇ ਵਰਗੇ ਜਿਹੜੇ ਸੈਕੰਡ ਜਾਂ ਥਰਡ ਲਾਈਨ ਵਾਲੇ ਲੀਡਰ ਹੈਗੇ ਆ ਉਹਨਾਂ ਬਾਰੇ ਪਾਰਟੀ ਨੇ ਤੁਹਾਨੂੰ ਸਮਝਾਇਆ ਨਹੀਂ ਸੀਗਾ ਵੀ ਡਿਬੇਟ 'ਚ ਜਾਣਾ? ਨਹੀਂ ਨਹੀਂ ਬਿਲਕੲਲ, ਮੈਂ ਹੁਣ ਵੀ ਕਹਿ ਰਿਹਾ ਕਿ ਸਾਡੀ ਗੱਲ ਚੱਲ ਰਹੀ ਆ, ਬਾਦਲ ਸਾਹਿਬ ਨੇ ਸਟੈਪ ਬੈਕ ਕਰ ਕੇ ਪਾਰਟੀ ਸਟੈਪ ਬੈਕ ਕਰ ਗਈ ਹੈ। ਦੇਖੋ ਮੈਂ ਬਿਲਕੁਲ ਨਹੀਂ ਸਟੈਪ ਬੈਕ ਕੀਤੀ, ਜੋ ਪਾਰਟੀ ਦਾ ਸਟੈਂਡ ਹੈਗਾ ਗੁਰਦੁਆਰਾ ਸਾਹਿਬਾਨ ਦੇ ਬਾਰੇ 'ਚ ਉਹ ਬਿਲਕੁਲ ਐਵੇਂ ਹੀ ਰਹੂਗਾ। ਠੀਕ ਹੈ, ਮਿੱਤਲ ਸਾਹਿਬ, ਮਿੱਤਲ ਸਾਹਿਬ, ਪਰ ਇੱਕ ਕਹਿਣ ਦਾ ਤਰੀਕਾ ਆਪਣਾ ਆਪਣਾ ਹੈ, ਮਿੱਤਲ ਸਾਹਿਬ ਦਾ ਆਪਣਾ। ਠੀਕ ਹੈ ਮਿੱਤਲ ਸਾਹਿਬ, ਮਨਜਿੰਦਰ ਸਿੰਘ ਸਿਰਸਾ ਜਿਹੜਾ ਬਿਆਨ ਦਿੰਦੇ ਹੈਗੇ ਆ, ਤੁਸੀਂ ਪਾਰਟੀ ਇਹ ਤਾਂ ਕਹਿੰਦੀ ਹੈ ਨਾ ਸਾਡੀ ਪਾਰਟੀ ਸਾਡੀ ਟਿਕਟ ਤੋਂ ਉੱਥੇ ਵਿਧਾਇਕ ਬਣੇ ਆ ਰਜੌਰੀ ਗਾਰਡਨ, ਬਿਲਕੁਲ ਪਾਰਟੀ ਮੰਨਦੀ ਹੈ ਨਾ? ਬਿਲਕੁਲ। ਇਹਦਾ ਮਤਲਬ ਤੁਹਾਡੇ ਕੋਲ ਅਖਤਿਆਰ ਹੈਗੇ ਆ ਕਿ ਮਨਜਿੰਦਰ ਸਿਰਸਾ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਸਕਦੇ ਹੋ ਤੁਸੀਂ? ਮੈਂ ਤੁਹਾਨੂੰ ਇਹ ਗੱਲ ਪਹਿਲੇ ਵੀ ਕਹਿ ਚੁੱਕਿਆ, ਦੇਖੋ ਗੱਲ ਨੂੰ ਸਮਝੋ, ਜੇ ਮੈਨੂੰ ਜਾਂ ਮੇਰੀ ਪਾਰਟੀ ਦੇ ਕਿਸੇ ਵੀ ਲੀਡਰ ਨੂੰ ਜਾਂ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੂੰ ਸਾਨੂੰ ਇੱਕ ਦੂਜੇ ਤੋਂ ਕਿਸੇ ਗੱਲ ਦਾ ਇਤਰਾਜ਼ ਹੈ ਤਾਂ ਉਹਦਾ ਪ੍ਰੋਪਰ ਕੋਰਸ ਹੈ ਕਿ ਅਸੀਂ ਆਪਣੀ ਪਾਰਟੀ ਦੀ ਲੀਡਰਸ਼ਿਪ 'ਚ ਗੱਲ ਕਰੀਏ, ਤਾਂ ਕਿ ਉਹ ਅਲਾਇੰਸ ਪਾਰਟਨਰ ਦੀ ਟੌਪ ਲੀਡਰਸ਼ਿਪ ਨਾਲ ਗੱਲ ਕਰਨ, ਉੱਥੇ ਬੈਠ ਕੇ ਗੱਲ ਹੋਵੇ, ਉਹ ਇੱਕ ਪ੍ਰੋਪਰ ਫੋਰਮ ਹੈ। ਕੋਈ ਵੀ ਆਦਮੀ, ਚਾਹੇ ਮੈਂ ਬਤੌਰ ਪ੍ਰਵਕਤਾ ਇੱਥੇ ਕੋਈ ਵੀ ਬਿਆਨ ਦੇ ਦੇਵਾਂ, ਮੇਰੇ ਬਿਆਨ ਦੇ ਨਾਲ ਅਕਾਲੀ ਦਲ ਬੀਜੇਪੀ ਦੇ ਅਲਾਇੰਸ ਦੇ ਉੱਤੇ ਕੋਈ ਇਫੈਕਟ ਨਹੀਂ, ਜਾਂ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਦੇ ਨਾਲ ਬੀਜੇਪੀ ਅਕਾਲੀ ਦਲ ਦੇ ਅਲਾਇੰਸ ਤੇ ਕੋਈ ਇਫੈਕਟ ਨਹੀਂ। ਮੈਨੂੰ ਇੱਕ ਮਿੰਟ ਮੇਰੀ ਗੱਲ ਸੁਣੋ, ਮੈਨੂੰ ਪੂਰੀ ਕਰ ਲੈਣ ਦਿਓ ਗੱਲ, ਤੁਸੀਂ ਵਿੱਚ ਨਾ ਟੋਕੋ। ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪ੍ਰਧਾਨ ਪਾਰਟੀ ਪ੍ਰਧਾਨ ਬਾਦਲ ਸਾਹਿਬ ਸਰਪ੍ਰਸਤ ਨੇ, ਜਾਂ ਬੀਜੇਪੀ ਦੀ ਲੀਡਰਸ਼ਿਪ ਨੇ ਫੈਸਲਾ ਕਰਨਾ? ਉਹ ਕਿਵੇਂ ਕਹਿ ਸਕਦੇ ਆ ਕਿ ਜੀ ਅਲਾਇੰਸ ਤੋੜ ਦੇਣਾ, ਕਿ ਜੀ ਸਾਨੂੰ ਕੋਈ ਨਹੀਂ ਚਾਹੀਦਾ? ਉਹ ਉਹਨਾਂ ਦੀ ਭਾਵਨਾ ਹੋ ਸਕਦੀ ਹੈ, ਪਰ ਉਹ ਪਾਰਟੀ ਦਾ ਫੈਸਲਾ ਹੈ। ਮੈਂ ਇਹ ਉਦੋਂ ਤੱਕ ਨਹੀਂ ਮੰਨਣ ਨੂੰ ਤਿਆਰ ਜਦੋਂ ਤੱਕ ਉਹ ਇਹ ਨਾ ਕਹਿਣ ਕਿ ਮੈਨੂੰ ਪਾਰਟੀ ਨੇ ਅਥੋਰਾਈਜ਼ ਕੀਤਾ ਹੈ ਇਹ ਬਿਆਨ ਦੇਣ। ਤੁਸੀਂ ਇੱਕ ਪਾਰਟੀ ਨੇ, ਤੁਹਾਡੀ ਪਾਰਟੀ ਵੱਲੋਂ ਬਿਆਨ ਆਇਆ ਹੈਗਾ, ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਜਿਹੜੇ ਸਿੱਖ ਸੈਂਟੀਮੈਂਟਸ ਹੈਗੇ ਅਸੀਂ ਉਹਨਾਂ ਦੇ ਨਾਲ ਖੜਦੇ ਹਾਂ ਹਮੇਸ਼ਾ, ਬਿਲਕੁਲ ਪਾਰਟੀ ਕਹਿੰਦੀ ਹੈ ਨਾ, ਬਿਲਕੁਲ। ਜੇ ਸਿੱਖ ਸੈਂਟੀਮੈਂਟਸ ਦੀ ਗੱਲ ਕਰੋ, ਤੁਸੀਂ ਗੱਠਜੋੜ ਦੀ ਗੱਲ ਕਲੀਅਰ ਕਰਤੀ ਨਾ ਵੀ ਹਾਈ ਕਮਾਂਡ ਲਊਗੀ ਫੈਸਲਾ, ਮਨਜਿੰਦਰ ਸਿੰਘ ਸਿਰਸਾ ਤੇ ਆਰ ਪੀ ਸਿੰਘ ਦੇ ਕਹਿਣ ਨਾਲ ਕੁਛ ਨਹੀਂ ਹੋਣਾ। ਮੇਰਾ ਸਵਾਲ ਇਹ ਹੈ ਕਿ ਮਿੱਤਲ ਸਾਹਿਬ, ਜੇ ਤੁਸੀਂ ਸਿੱਖ ਭਾਵਨਾਵਾਂ ਦੀ ਕਦਰ ਕਰਦੇ ਹੋ, ਫਿਰ ਤਾਰਾ ਸਿੰਘ ਦੀ ਨਿਯੁਕਤੀ 'ਤੇ ਭਾਰਤੀ ਜਨਤਾ ਪਾਰਟੀ ਮਾਫ਼ੀ ਮੰਗੇਗੀ ਸਿੱਖ ਕੌਮ ਤੋਂ ਕਿ ਨਹੀਂ? ਦੇਖੋ, ਤਾਰਾ ਸਿੰਘ ਦੀ ਨਿਯੁਕਤੀ ਦੇ ਬਾਰੇ 'ਚ ਮੈਨੂੰ ਕੋਈ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਮੈਂ ਇਸ ਕਰਕੇ ਮੈਂ ਕੋਈ ਇਹਦੇ 'ਤੇ ਸਪੈਸੀਫਿਕ ਕਮੈਂਟ ਨਹੀਂ ਦੇ ਸਕਦਾ, ਕਿਉਂਕਿ ਮਹਾਰਾਸ਼ਟਰ ਦਾ ਮੁੱਦਾ। ਤਾਰਾ ਸਿੰਘ ਦੀ ਨਿਯੁਕਤੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦੇ ਆ ਸਿੱਖ ਮਰਿਆਦਾ ਦੇ ਤਹਿਤ ਨਹੀਂ ਹੋਈ। ਕੀ ਭਾਰਤੀ ਜਨਤਾ ਪਾਰਟੀ, ਸੁਣ ਲਓ, ਭਾਰਤੀ ਜਨਤਾ ਪਾਰਟੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਨੂੰ, ਉਹਨਾਂ ਦੀ ਚਿੱਠੀ ਨੂੰ ਖਾਰਜ ਕਰਤੀ ਹੈ? ਬਿਲਕੁਲ ਨਹੀਂ, ਮੇਰੇ ਕੋਲ, ਮੈਂ ਤੁਹਾਨੂੰ ਇਹੀ ਕਿਹਾ ਟ੍ਰਿਬਿਊਨ ਦਾ 23 ਦੇ ਵਿੱਚ ਚੀਜ਼ਾਂ ਲਿਖੀਆਂ, ਫਿਰ ਤੁਹਾਡੀ ਖਬਰ ਕੋਈ ਕੋਡ ਕਰ ਰਿਹਾ ਮੈਂ, ਸੁਣ ਲਓ ਨਾ ਮੇਰੀ ਗੱਲ, ਫਿਰ ਮੇਰੇ ਕੋਲ ਜਵਾਬ ਵੀ ਸੁਣੋ ਨਾ, ਜਾਂ ਤੁਸੀਂ ਸਵਾਲ ਕਰਕੇ ਤੁਸੀਂ ਜਵਾਬ ਦੇ ਦਿਓ, ਜਵਾਬ ਦਿਓ ਜਵਾਬ। ਮੈਂ ਕਹਿ ਰਿਹਾ ਕਿ ਫੜਨਵੀਸ ਜੀ ਨੇ ਉਹਨਾਂ ਦੇ ਬਿਆਨ ਦੇ ਉੱਤੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਅਸੀਂ ਇਸ ਨੂੰ ਰੀਕਨਸਿਡਰ ਕਰਾਂਗੇ, ਅਸੀਂ ਇਸ ਨੂੰ ਬਿਲਕੁਲ ਅੱਗੇ ਨਹੀਂ ਲੈ ਕੇ ਜਾਵਾਂਗੇ, ਇਸ ਨੂੰ ਬਿਲਕੁਲ ਪੁਸ਼ ਨਹੀਂ ਕਰਾਂਗੇ। ਔਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਉਹਦਾ ਧੰਨਵਾਦ ਵੀ ਕੀਤਾ, ਇਹਦਾ ਮਤਲਬ ਉਹਨਾਂ ਦੀ ਗੱਲ ਦੇ ਉੱਤੇ ਰੀਕਨਸੀਡਰੇਸ਼ਨ ਚੱਲ ਰਹੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਗਲਤੀ ਮੰਨੂਗੀ? ਬੀਜੇਪੀ ਨੇ ਕੋਲ ਜਦੋਂ ਕੋਈ ਗੱਲ ਆਈ ਹੈ, ਇਹ ਸਵਾਲ ਗਲਤੀ ਦਾ ਜਾਂ ਨਾ ਗਲਤੀ ਦਾ ਨਹੀਂ ਹੈ, ਗਲਤੀ ਹੈ ਹੀ ਨਹੀਂ, ਇਹ ਐਡਮਿਨਿਸਟ੍ਰੇਟਿਵ ਡਿਸੀਜਨ ਹੈ। ਜੇ ਉਸ ਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਇਤਰਾਜ਼ ਆਏਗਾ, ਉਹਨੂੰ ਰੀਕਨਸੀਡਰ ਕਰ ਲੈਣਗੇ। ਧਾਰਨੀ ਸਾਹਿਬ ਨੇ ਇੱਕ ਸ਼ਬਦ ਹੋਲੀ ਜਿਹਾ ਕਹਿਤਾ, ਇੱਕ ਮਿੰਟ ਸਵੈ ਸਾਹਿਬ, ਧਾਰਨੀ ਸਾਹਿਬ ਨੇ ਇੱਕ ਸ਼ਬਦ ਹੋਲੀ ਜਿਹਾ ਕਹਿਤਾ, ਤਰੁੱਟ
ਤਰੁੱਟੀ ਫਿਰ ਸਿਰਸਾ ਸਾਹਿਬ ਤੋਂ ਵੀ ਹੋ ਗਈ, ਉਹ ਛੋਟੀ ਤਰੁੱਟੀ ਸੀ। ਮੈਂ ਦੱਸਦਾ ਮੈਂ ਬਿਲਕੁਲ, ਮੈਂ ਪਹਿਲਾਂ ਵੀ ਜਿਹੜਾ ਮੇਰਾ ਸਟੈਂਡ ਹੈਗਾ ਨਾ ਉਹ ਬਿਲਕੁਲ ਕਲੀਅਰ ਹੈਗਾ। ਨਹੀਂ ਮੈਂ ਅਕਾਲੀ ਦਲ ਸਟੈਂਡ ਪੁੱਛ ਰਿਹਾ ਤਾਂ ਸਾਹਿਬ, ਮੈਂ ਤੁਹਾਡਾ ਨਿੱਜੀ ਸਟੈਂਡ ਨਹੀਂ ਪੁੱਛ ਰਿਹਾ, ਮੈਂ ਅਕਾਲੀ ਦਲ ਸਟੈਂਡ ਪੁੱਛ ਰਿਹਾ। ਦੇਖੋ ਮੈਂ ਸਪੋਕਸਮੈਨ ਦੇ ਤੌਰ ਤੇ ਆਪਣਾ ਸਟੈਂਡ ਦੇ ਰਿਹਾ, ਜੋ ਸਿਰਸਾ ਸਾਹਿਬ ਦੇ, ਇੱਕ ਉਹ ਪਾਰਟੀ ਦਾ ਸਟੈਂਡ ਦੇ ਰਿਹਾ। ਮੇਰੀ ਸੁਣੋ, ਜੋ ਸਿਰਸਾ ਸਾਹਿਬ ਦੇ ਸੈਂਟੀਮੈਂਟਸ ਹੈਗੇ ਆ ਉਹ ਹਰ ਸਿੱਖ ਦੇ ਸੈਂਟੀਮੈਂਟਸ ਹੈਗੇ ਆ, ਪਰ ਇੱਕ ਉਹਦੀ ਉਸ ਸੈਂਟੀਮੈਂਟਸ ਦੇ ਉਹਦੇ ਤੇ ਕੋਈ ਫੈਸਲੇ ਨਹੀਂ ਹੋ ਜਾਣੇ। ਉਹ ਫੈਸਲੇ ਹਮੇਸ਼ਾ ਹਾਈ ਕਮਾਂਡਾਂ ਦੇ ਵਿੱਚ ਹੋਇਆ ਕਰਦੇ ਆ, ਸਾਡੀ ਵੀ ਕੋਰ ਕਮੇਟੀ ਦੇ ਵਿੱਚ ਹੋਣ ਦੇ ਕਿ ਗੁਰਦੁਆਰਾ ਪ੍ਰਬੰਧਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਦਖਲਦਾਜੀ ਕੀਤੀ ਹੈ, ਇਸ ਬਿਆਨ ਦਾ ਸਟੈਂਡ ਕਰਦੇ ਹੋ? ਭਾਰਤੀ ਜਨਤਾ ਪਾਰਟੀ ਨਹੀਂ, ਉੱਥੋਂ ਦੀ ਸਰਕਾਰ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਹੈ। ਚਲੋ ਕੁਛ ਵੀ ਹੈ, ਉੱਥੋਂ ਦੀ ਸਰਕਾਰ ਐਡਮਿਨਿਸਟ੍ਰੇਟਿਵ। ਬਾਗੜੀ ਸਾਹਿਬ ਮੈਨੂੰ ਇੱਕ ਚੀਜ਼ ਸਮਝਾਓ ਥੋੜੀ ਜੀ। ਬਾਗੜੀ ਸਾਹਿਬ, ਚਲੋ ਇਹ ਹੁਣ ਸਾਰਿਆਂ ਦੇ ਸਾਹਮਣੇ ਆ ਗਿਆ ਕਿ ਦਖਲਦਾਜੀ ਹੋਈ ਹੈ, ਤੁਸੀਂ ਮੰਨਦੇ ਹੋ ਦਖਲਦਾਜੀ ਹੋਈ? ਦਖਲਦਾਜੀ ਹੋਈ ਹੈ ਬਾਗੜੀ ਸਾਹਿਬ। ਇਹ ਦੋਨੋਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਬੈਠੇ ਆ, ਉਹਨਾਂ ਦਾ ਮੈਂ ਜ਼ਿਕਰ ਨਹੀਂ ਕਰ ਰਿਹਾ ਕਾਂਗਰਸ ਦਾ। ਮੈਂ ਇਹਨਾਂ ਦੋਨਾਂ ਪਾਰਟੀਆਂ ਨੂੰ ਵਾਰ ਵਾਰ ਸਵਾਲ ਕੀਤਾ, ਇਹਨਾਂ ਨੇ ਆਪਦੇ ਸਟੈਂਡ ਦੇ ਵਿੱਚ ਵਾਰ ਵਾਰ ਇਹ ਗੱਲ ਕੀਤੀ ਹੈ ਪਾਰਟੀ ਪੱਧਰ 'ਤੇ ਫੈਸਲੇ ਹੋਣਗੇ ਜੀ, ਇਹ ਛੋਟੀ ਜਿਹੀ ਤਰੁੱਟੀ ਹੈ ਕੀ ਹੈ, ਇਸ ਤਰੁੱਟੀ ਦੇ ਵਿੱਚ ਆਪਾਂ ਫਿਰ ਇਹਨਾਂ ਕਿਰੋਲਾ ਕਿਉਂ ਪਾਇਆ, ਆਪਾਂ ਚਰਚਾ ਕਿਉਂ ਕਰ ਰਹੇ ਸਰ? ਇਹ ਤਾਂ ਹੁਣ ਆਪਣੇ ਪੋਜੀਸ਼ਨ ਬਚਾਉਂਦੇ ਨੇ, ਕਿਉਂਕਿ ਇਹਨਾਂ ਨੂੰ ਇਹ ਪਤਾ ਨਹੀਂ ਕੱਲ ਨੂੰ ਇਹਨਾਂ ਦੀ ਪਾਰਟੀ ਕੀ ਸਟੈਂਡ ਲੈਂਦੀ ਹੈ, ਇਸ ਕਰਕੇ ਦੋਨਾਂ ਤੇ ਕੋਈ ਕਮਿਟ ਕਰਨ ਨੂੰ ਤਿਆਰ ਨਹੀਂ। ਇੰਟਰਪਟ ਕਰੂੰਗਾ, ਮੈਂ ਪਹਿਲੇ ਨਹੀਂ ਬੋਲਿਆ, ਮਾਫ ਕਰਨਾ ਬਾਗੀ ਸਾਹਿਬ, ਤੁਸੀਂ ਬਹੁਤ ਮੇਰੇ ਤੁਸੀਂ ਇਸ ਕਰਕੇ ਕਰ ਰਹੇ ਹੋ ਵੀ ਕੱਲ ਨੂੰ ਤੁਹਾਡੀ ਪਾਰਟੀ ਕੀ ਸਟੈਂਡ ਲੈਣੀ ਹੈ, ਤੁਸੀਂ ਉਸ ਇਸ ਕਰਕੇ ਤੁਸੀਂ ਕਮਿਟ ਨਹੀਂ ਕਰ ਰਹੇ। ਇਹੀ ਹਾਲ ਇਹਨਾਂ ਦਾ, ਇਹ ਨਹੀਂ ਕਰ ਰਹੇ ਵੀ ਕਿਉਂਕਿ ਕੱਲ ਨੂੰ ਕੋਰ ਕਮੇਟੀ ਕੀ ਕਹਿ ਦੇਗੀ, ਫਿਰ ਸਰਸੇਵਾਲੇ ਨੂੰ ਜਾਂ ਸਰਸੇਵਾਲੇ ਨੂੰ ਕਮੈਂਟ ਕੰਡੈਮ ਕਰੋ ਜਾਂ ਫਿਰ ਐਕਸੈਪਟ ਕਰੋ। ਹਾਂ ਮੇਰੇ ਨਾਲ ਸਵਾਲ ਮੇਰਾ ਸਵਾਲ ਇਹ ਹੈਗਾ ਕਿ ਤੁਸੀਂ ਦੋਨੋਂ ਪਾਰਟੀਆਂ ਇਸ ਮੁੱਦੇ ਦੇ ਉੱਤੇ ਫਿਲਹਾਲ ਸਿਆਸਤ ਦਾ ਨਾਪ ਤੋਂ ਦੇਖ ਰਹੇ ਹਾਂ ਕਿ ਮਿਸ਼ਨ 2019 ਦੇ ਵਿਚਾਲੇ ਦੋਨੋਂ ਪਾਰਟੀਆਂ ਕਿੱਥੇ ਸਟੈਂਡ ਕਰਦੀਆਂ? ਨਹੀਂ ਇਹ ਤਾਂ ਕਈ ਤਰੀਕੇ ਦੀਆਂ ਇਦਾਂ ਦੀਆਂ ਅਫਵਾਹਾਂ ਅੱਜ ਪਹਿਲੀ ਵਾਰ ਨਹੀਂ ਉੜੀਆਂ, ਇਹ ਬੜੀ ਦੇਰ ਤੋਂ ਹੈ। ਔਰ ਕਾਂਗਰਸ, ਮੈਂ ਗੱਠਜੋੜ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਗੱਠਜੋੜ ਦੀ ਨਹੀਂ ਗੱਲ ਕਰ ਰਿਹਾ। ਸੁਣੋ ਸੁਣੋ, ਮੈਨੂੰ ਦੱਸਣ ਦਿਓ, ਕਾਂਗਰਸ ਤਾਂ ਬੜੀ ਦੇਰ ਤੋਂ ਇਸ ਗੱਲ ਦੀ ਕੋਸ਼ਿਸ਼ 'ਚ ਹੈ, ਵਾਰ ਵਾਰ ਕਹਿੰਦੇ ਕਿ ਅੱਡ ਹੋ ਜਾਣ ਕਿਸੇ ਤਰੀਕੇ ਨਾਲ, ਅੱਡ ਹੋ ਜਾਣ ਕਿਸੇ ਤਰੀਕੇ ਨਾਲ। ਬੀਜੇਪੀ ਅਕਾਲੀ ਦਲ ਦਾ ਅਲਾਇੰਸ ਕੋਈ ਇੱਕ ਦਿਨ ਦਾ ਅਲਾਇੰਸ ਨਹੀਂ ਹੈ, ਕੋਈ ਪਾਵਰ ਦਾ ਅਲਾਇੰਸ ਨਹੀਂ ਹੈ। ਬੀਜੇਪੀ ਅਕਾਲੀ ਦਲ ਦਾ ਅਲਾਇੰਸ ਸੰਨ 1967 ਤੋਂ ਉਦੋਂ ਤੋਂ ਚੱਲਿਆ ਆ ਰਿਹਾ, ਔਰ ਇਹ 9 ਮਾਸ ਦਾ ਰਿਸ਼ਤਾ ਹੈ। ਬਿਲਕੁਲ ਠੀਕ ਹੈ ਗੱਲ ਇਹ ਕਿ ਬੀਜੇਪੀ ਅਕਾਲੀ ਦਲ ਦੇ ਅਲਾਇੰਸ ਨੇ ਪੰਜਾਬੀ ਏਕੇ ਨੂੰ ਸੰਭਾਲ ਕੇ ਰੱਖਿਆ। ਜਿਹੜੀ ਤੁਸੀਂ ਇਹ ਕਹਿੰਦੇ ਹੋ ਕਿ ਪਾਰਟੀਆਂ ਦੀਆਂ ਇਹ ਪੋਜੀਸ਼ਨ ਸੰਭਾਲਣ ਦੀ ਕੋਸ਼ਿਸ਼ ਕਰਦੇ ਆ ਜਾਂ ਕੱਲ ਨੂੰ ਕੀ ਸਟੈਂਡ ਹੋਣਾ, ਬੀਜੇਪੀ ਅਕਾਲੀ ਦਲ ਦਾ ਸਟੈਂਡ ਬੜਾ ਕਲੀਅਰ ਹੈ। ਪੰਜਾਬ ਦੇ ਵਿੱਚ ਬੀਜੇਪੀ ਅਕਾਲੀ ਦਲ ਅਲਾਇੰਸ ਹੈ, ਦਿੱਲੀ ਦੇ ਵਿੱਚ ਬੀਜੇਪੀ ਅਕਾਲੀ ਦਲ ਦਾ ਅਲਾਇੰਸ ਹੈ, ਪੂਰੇ ਹਿੰਦੁਸਤਾਨ 'ਚ ਬੀਜੇਪੀ ਅਕਾਲੀ ਦਲ ਦਾ ਅਲਾਇੰਸ ਹੈ, ਜਿੱਥੇ ਵੀ। ਇੱਕ ਮਿੰਟ, ਮੈਨੂੰ ਪੂਰੀ ਕਰਨ ਦਿਓ ਗੱਲ। ਔਰ ਇਹ ਗੱਲਾਂ ਕੋਈ ਅੱਜ ਪਹਿਲੀ ਵਾਰ ਨਹੀਂ ਹੋਈਆਂ, ਪਹਿਲੇ ਵੀ ਬਹੁਤ ਵਾਰ ਬੜੇ ਬੜੇ ਦਿੱਕਤਾਂ ਆਈਆਂ ਜਿਸ ਨੂੰ ਇਸ ਅਲਾਇੰਸ ਨੇ ਪਾਰ ਕੀਤਾ, ਔਰ ਪਾਰ ਕਰਕੇ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ। ਔਰ ਇੰਨਾ ਪੱਕਾ ਰਿਸ਼ਤਾ ਹੋ ਚੁੱਕਿਆ ਕਿ ਇੱਦਾਂ ਦੇ ਬਿਆਨ ਦੇ ਨਾਲ ਬੀਜੇਪੀ ਅਕਾਲੀ ਦਲ ਦੇ ਅਲਾਇੰਸ ਦੇ ਉੱਤੇ ਕੋਈ ਅਸਰ ਨਹੀਂ ਪੈਣ ਵਾਲਾ। ਪ੍ਰੈਸ਼ਰ ਟੈਕਟਿਕਸ ਤਾਂ ਨਹੀਂ ਦੋਨੋਂ ਪਾਰਟੀਆਂ? ਬਿਲਕੁਲ ਵੀ ਕੋਈ ਪ੍ਰੈਸ਼ਰ ਨਹੀਂ। ਸੋਹਿਬ ਸਾਹਿਬ ਕੀ ਕਹਿਣਾ ਚਾਹ ਰਹੇ ਸੀ ਤੁਸੀਂ? ਬਿਲਕੁਲ ਵੀ ਇਹ ਤੁਹਾਡੇ ਲਈ ਤਾਂ ਮੌਕਾ ਵਧੀਆ। ਨਹੀਂ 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 ਨਹੀਂ, ਕਾਂਗਰਸ ਇਹ ਵੀ ਦੱਸਣ ਨਾ ਵੀ ਇਹਨਾਂ ਨੇ ਕੀ ਕੀਤਾ ਸੀ ਮਹਾਰਾਸ਼ਟਰ 'ਚ, ਦੱਸੋ ਵੀ ਉਹ ਸਵਾਲ ਮੈਂ ਲੈਣਾ ਸੀ, ਮੈਂ ਤਾਂ ਯਾਦ ਕਰਾ ਦੋ। ਬਿਲਕੁਲ ਇਹ ਹੁਣ ਆ ਜੀ ਫੋਕੀ, ਇਹ ਸਾਡੇ ਵੱਲ ਨੂੰ ਤਾਂ ਘੁਮਾ ਰਹੇ, ਆਪ ਕੀ ਕਰਦੇ ਰਹੇ ਆ? ਜੇ ਤੁਸੀਂ ਅਸੈਪਟ ਕਰਦੇ ਹੋ ਤੁਸੀਂ ਤਾਂ ਕਿਤੇ ਕੀਤਾ ਇਹਨਾਂ ਨੇ? ਅਸੀਂ ਕੁਛ ਨਹੀਂ, ਅਸੀਂ ਤਾਂ ਮੈਂ ਪਹਿਲੇ ਕਿਹਾ ਐਡਮਿਨਿਸਟ੍ਰੇਟਿਵ ਆਰਡਰ ਹੈ, ਉਹਨਾਂ ਨੇ ਇਤਰਾਜ਼ ਕੀਤਾ, ਅਸੀਂ ਉਹਨੂੰ ਰਿਵਿਊ ਕਰ ਰਹੇ ਹਾਂ ਐਡਮਿਨਿਸਟ੍ਰੇਟਿਵ ਆਰਡਰ। ਔਰ ਉਸ ਆਰਡਰ ਨੂੰ ਸੁਣ ਲਓ, ਪਹਿਲੀ ਗੱਲ ਇਹ ਹੈਗੀ ਹੈ ਉਸ ਨੂੰ ਉਹਦੇ 'ਚ ਜੇ ਕੋਈ ਗੱਲ ਹੋਏਗੀ ਇਹ ਪਹਿਲੀ ਗੱਲ ਤਾਂ ਦੋਨੋਂ ਪਾਰਟੀਆਂ ਇੱਕ ਫੋਕੀ ਜੀ ਫਾਇਰਿੰਗ ਕਰਕੇ। ਤੁਸੀਂ ਕੀ ਕੀਤਾ? ਤੁਸੀਂ ਕਿਉਂ ਦਖਲ ਦਿੰਦੇ ਹੋ? ਤੁਸੀਂ ਤਾਂ ਐਸਜੀਪੀਸੀ ਵੀ ਦੱਬਣ ਨੂੰ ਫਿਰਦੇ ਹੋ ਪੰਜਾਬ 'ਚ, ਕਿੱਥੇ ਖੜੇ? ਤੁਸੀਂ ਕਹਿੰਦੇ ਅਕਾਲੀ ਦਲ ਤੋਂ ਕੋਣੀ ਐਸਜੀਪੀਸੀ? ਤੁਸੀਂ ਤਾਂ ਚਾਹੁੰਦੇ ਹੋ ਕਿ ਕਿਸੇ ਤਰੀਕੇ ਨਾਲ ਅਸੀਂ ਸਿੱਖ ਮੈਟਰ ਦੇ ਉੱਤੇ ਕਬਜ਼ਾ ਕਰ ਲਈਏ। ਜਿਹੜਾ ਐਡਮਿਨਿਸਟ੍ਰੇਟਿਵ ਆਰਡਰ ਦੀ ਗੱਲ ਕਰ ਰਹੀ ਅੱਧੀ ਗੱਲ ਨਹੀਂ ਹੈਗੀ ਹੈ, ਉਸ ਤੋਂ ਪਹਿਲਾਂ ਆਰਡੀਨੈਂਸ ਕੀਤਾ ਸੀ ਗੌਰਮੈਂਟ ਨੇ 2015 ਦੇ ਵਿੱਚ, ਆਰਡੀਨੈਂਸ ਹੋਇਆ ਬਕਾਇਦਾ, ਫਿਰ ਐਕਟ ਦੇ ਵਿੱਚ ਜਿਹੜਾ ਅਮੈਂਡਮੈਂਟ ਕਰਕੇ ਲੈਂਦੀ ਇਹਨਾਂ ਨੇ ਐਕਟ ਸੈਕਸ਼ਨ 11 ਦੀ ਹੈਗੀ ਹੈ ਕਿ ਗੌਰਮੈਂਟ ਜਿਹੜੀ ਹੈਗੀ ਹੈ ਸਿੱਧਾ ਨੋਮੀਨੇਟ ਪ੍ਰਧਾਨ ਕਰ ਸਕਦੀ ਹੈਗੀ ਹੈ। ਇਹ ਦਖਲ ਤਾਂ ਸਿੱਧਾ ਸਿੱਧਾ ਹੈਗਾ ਇਹਨਾਂ ਦਾ, ਉੱਥੇ ਤੁਸੀਂ ਤਾਂ ਨਹੀਂ ਕਦੇ ਕੀਤਾ, ਚਾਹੁੰਦੇ ਹੈਗੇ ਤੁਸੀਂ ਤਾਂ ਨਹੀਂ ਉੱਥੇ ਪ੍ਰਧਾਨ ਨਿਯੁਕਤ ਕੀਤਾ ਕਦੇ? ਉੱਥੇ ਜਿਹੜੀ ਹੈਗੀ ਹੈ, ਉੱਥੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਉਹ ਲੋਕਾਂ ਦੀ ਡਿਮਾਂਡ ਵੀ ਹੈਗੀ ਹੈ ਕਿ ਜਿਹੜੇ ਐਸ ਜੀ ਪੀ ਦੇ 4 ਮੈਂਬਰ ਜਿਹੜੇ ਹੈਗੇ ਨੇ ਉੱਥੇ ਜਾਂਦੇ ਨੇ ਆਪਣਾ ਦਰਬਾਰ ਸਾਹਿਬ ਤੋਂ ਆਪਣਾ ਜਿਹੜਾ ਐਸ ਜੀ ਪੀ ਸੀ ਪੰਜਾਬ ਤੋਂ, ਇਹਨਾਂ ਨੂੰ ਘਟਾਇਆ ਜਾਵੇ। ਜੇ ਜਿਹੜੇ ਕਮੇਟੀ ਦੀ ਰਿਪੋਰਟ ਸੀਗੀ ਕਿ 9 ਮੈਂਬਰ ਉੱਥੋਂ ਇਲੈਕਟ ਹੋਣ, ਇੱਦਾਂ ਦੀ ਗੱਲ ਸੀਗੀ, ਲੇਕਿਨ ਆਰ ਐਸ ਐਸ ਹਮੇਸ਼ਾ ਸਿੱਖ ਧਰਮ ਦੇ ਵਿੱਚ ਅਤੇ ਇਹਨਾਂ ਸਿੱਖ ਸੰਗਤ ਰਾਹੀਂ ਜਿਹੜੀ ਹੈਗੀ ਹੈ ਉਹ ਦਖਲ ਕਰਦੀ ਰਹੀ ਹੈ। ਅਤੇ ਲੇਕਿਨ ਹੁਣ ਜਿਹੜਾ ਅਕਾਲੀ ਦਲ ਕਰ ਰਹੇ ਨੇ ਇਹ ਜਿਹੜੀ ਫਾਇਰਿੰਗ ਦੇਖ
आखिरी हिस्से होवांगे। बयानबाजी हो रही है, इस बयानबाजी दे विच निकलदा की हैगा वह सवाल नहीं हैगा। सवाल यह है कि जो गुरद्वारा प्रबंधन के दखल की गल हो रही है, असी सवाल ब्रेक तो बाद वापस आके पूछांगे। जो गुरद्वारा प्रबंधन में दखल होना चाहिए तो कहोजा होना चाहिए, तो किसका होना चाहिए, उसते एक अधिकार वाला जो मसला उठा है, एक अधिकार वाले तो सवाल है जोड़े क्यों चुके जाने चाहिए है। ब्रेक तो वापस आ रहे, सवाल असं ये पूछ रहे हैं, भाजपा के गुरद्वारा प्रबंधन में दखल दाची के इल्जामों के परते पिछे कि सियासत हैगी है। खास पहला साडा मौजूद हैगा आखिरी हिस्से दे विच असीं हैगे आ। जिहड़ा तारा सिंह दा जिक्र कर रहे सीगे, जिहड़ी हजूर साहब दी तख्त हजूर साहब बोर्ड दी जिहड़ी वैबसाइट हैगी आ, उहनां ते अज वी तारा सिंह दा नाम प्रधानगी वजों बोलदा पिया हैगा। उस मामले दा की सच हैगा, अस्तीफा दित्ता ते अस्तीफा मंजूर कीता जां नहीं कीता, केर टक्कर ला दित्ता गया हैगा, बड़े सारे सवाल हैगे आ। इह ओह एक्ट दी कॉपी भी हैगी आ, जिहड़ी अमेंडमेंट कीती गई सीगी ओह वी साडे कोल मौजूद हैगी है। इस करके असीं फैक्ट्स ते सारे सवाल पुछण दी कोशिश कर रहे हैं। बागड़िया साहब, फैक्ट्स इह कहिंदे हैगे आ, पोलिटिकल बयानबाजी कुछ होर कहती है, फैक्ट्स ये कहते हैं कि भारतीय जनता पार्टी जिन्हें भी इंस्टीट्यूशन है उन्होंने आपका दखल वधाना चाहती है। मेरा सवाल यह है कि भारतीय जनता पार्टी कहोजा दखल चाहती है। मैं सवाल पूछना चाहना, जो गुरद्वारा प्रबंधन की गल की जाए या होर धार्मिक संस्था के प्रबंधन की गल की जाए, उत्थे दखल होवे तां कहोजा होवे, एक अधिकार वाला मसला उहदे विच वी खड़ा। बागड़ी साहब, धार्मिक इंस्टीट्यूशन दे विच किसी भी बंदे दा बतौर पोलिटिकल बंदा उत्थे दखलअंदाजी नहीं होनी चाहिए। उत्थे जाके ना कोई हिंदू है, ना कोई उत्थे बीजेपी है, ना कोई अकाली है। उत्थे जाके बतौर सिख अगर जांदा है ओदी उत्थे जगह बनती है। बागड़ी साहब, जदों इहो जिहा मुद्दा हुंदा ना, जिहड़ी तुसीं गल करदे हो, कोई भारतीय जनता पार्टी दा नहीं, कोई अकाली दल दा नहीं, उदों मीरी पीरी दे सिधांत दा जिक्र करदे हो, उस पॉलिटिक्स नूं पासे कीता जांदा। मीरी पीरी दा सिधांत कदे किसे ने स्टडी भी कीता है? जिस वेले पेंदे खां नूं मारिया छेवें महाराज ने, जदों मर लग्या उहनूं कहिंदे पेंदे तेरा टाइम आ गया, तू अपना कलमा पढ़। तुहाडे च है कोई किहड़ा जिहड़ा कह सकदा वी तूं अपना अपने धर्म ते पक्का रह? है उत्थे कोई? बिल्कुल ठीक है। सो ये जिहड़ियां चीज़ां ने उहनां दे तरीका है। फिर हरिमंदर साहब देख लो, जिस वेले तुसीं सियासत की गल करते हो तो हरिमंदर साहब कन्नी मूँह करके अरदास हुंदी है, लेकिन जदों धर्म की अरदास करते हो उदों पॉलिटिक्स वल पिट हुंदी है। कभी उत्थे जाके देखो, ये जिहड़ियां चीज़ां ने धर्म की दखल अंदाजी ने, धर्म के अंदर सियासत की दखल अंदाजी मना है। तो इन्होंने तो भारतीय जनता पार्टी का MLA उत्थे प्रधान लाता, यही तो झगड़ा हुण अकाली दल तो शुरू होया ना। हुण अकाली दल दे विच भी इस वेले सवाल पैदा होंदा, अकाली दल किहड़ी? एक ओ आ जिहड़ी असैम्बली लड़दी है, एक ओ आ जिहड़ी SGPC लड़दी है। हुण जे इस अकाली दल दे विच हिंदू या मैं हिंदू दी वरतदा गैर सिख कहना, गैर सिख मैंबर होण, उहदे ते कांग्रेस की फर्क रहेगा? और ये चीज़ां ना कांग्रेस नूं सूट करदियां, ना दोनों नूं सूट नहीं करदियां, ना BJP नूं। ये दोनों ने लड़ा के रखी है, इन्हों डबल कॉन्स्टिट्यूएंसी, डबल कॉन्स्टिट्यूशन, वो कांग्रेस वेले भी सी ते हुण भी है। दिल्ली वाले फैसला ही नहीं करते, चीफ इलेक्शन कमिश्नर भी यदा गोलमोल करता भी दसो पहला अकाली दल जी है वो रिलीजियस पार्टी है या वो सैकुलर पार्टी है। मेरे जरिए एक कंट्रोल हो रहा है। बागड़ी साहब, मेरे जहन च एक सवाल आ रहा, मैं सवाल यह करना चाहना भी जी कौम की सिख कौम की तुम गल कर रहे हो, सिख कौम को सियासत हमेशा उलझा के रखना चाहती है, चाहे सिख कौम कुछ होर वड्डा ना सोच सके कि ये लड़ाई तो नहीं है? ये भी एक है, ये है जेड़ा जेड़ा दूसरा है वो अगर आपस से उड़ते रहन बांदरां च भजली पा दिओ और लड़ी जाएंगे तुहाडा तां चले जाएगा। ये जिहड़ियां चीज़ां ने इस तो उपर उठ के करन वालियां ने सियासत दी, हर एक जगह की आपो अपनी मर्यादा हुंदी है। हुण हिंदू वीर चढ़दे नूं मत्था टेकदे ने, मुसलमान खब्बे नूं टेकदे ने, रब गलता विच उस इबादत दी है ना, उहदे फर्क की पैंदा है, दोनों एक्सैप्ट कर लो। ठीक है, एक गल जी बागड़े साहब ने कही, धारनी साहब मैंने बड़ा संजीदगी जवाब चाहिए, बागड़े साहब ने जी गल की अकाली दल ने मर्यादा को ढाल होनी शुरू की, हूँ भारतीय जनता पार्टी उस लीते चलती पई है जो सिख सिद्धांतों का जिक्र हो रहा है? नहीं, बिल्कुल नहीं। ये देखो, ये तो टाइम टू टाइम कोई भी किसी कोई एलीगेशन ला सकता है,
ਸ਼੍ਰੋਮਣੀ ਅਕਾਲੀ ਦਲ ਨੇ ਕਦੇ ਮਰਿਆਦਾ ਨੂੰ ਜਿਹੜੀ ਹੈਗੀ ਕਦੇ ਢਾਲ ਕਿਉਂ ਨਹੀਂ ਕੀਤਾ? ਉਹ ਮੈਂ ਤੁਹਾਡੀ ਗੱਲ ਟੋਕਦਾ, ਉਦੋਂ ਸਾਹਮਣੇ ਮੈਂ ਦੱਸਦਾ, ਉੱਥੋਂ ਬੰਦੇ ਦੋ ਉਠਾ ਕੇ ਦਰਬਾਰ ਸਾਹਿਬ ਦੇ ਵਿੱਚੋਂ ਉੱਥੋਂ ਲਿਆ ਕੇ ਇੱਕ ਬੰਦਾ ਬਾਹਰਲਾ ਬਿਠਾਇਆ ਗਿਆ। ਮੈਂ ਉਦੋਂ ਰਹਿਰਾਸ ਦੀ ਕੀਰਤਨ ਸੁਣ ਰਿਹਾ ਸੀਗਾ। ਇਹ ਮਰਿਆਦਾ ਭੰਗ ਨਹੀਂ ਹੈ ਕਿਹੜੀ ਜੀ? ਹੈਂ ਕਿਹੜੇ ਦੀ ਗੱਲ ਕਰ ਰਹੇ ਹੋ ਤੁਸੀਂ? ਦੇਖੋ ਇਲੈਕਸ਼ਨ ਹੋ ਰਹੀ ਹੈ, ਉਦੋਂ ਜਿਹੜੇ ਰਾਗੀ ਸਿੰਘਾਂ ਦੇ ਪਿੱਛੇ ਬੰਦੇ ਬੈਠਦੇ ਨੇ, ਉੱਥੋਂ ਤਿੰਨ ਬੰਦੇ ਉਠਾ ਕੇ ਲਿਆ ਕੇ ਜੈਥਲੇ ਸਾਹਿਬ ਨੂੰ ਬਿਠਾਇਆ, ਛੀਨੇ ਨੇ ਬਿਠਾਇਆ। ਹੁਣ ਕਰੋ ਉੱਥੋਂ, ਦੇਖੋ ਮਰਿਆਦਾ ਜਦੋਂ ਅੰਦਰ ਜਾਂਦਾ ਆਦਮੀ ਉਦੋਂ ਬਤੌਰ ਸ਼ਰਧਾ ਨਾਲ ਜਾਂਦਾ, ਇੱਕ ਨੂੰ ਉਠਾ ਕੇ ਦੂਜੇ ਨੂੰ ਬਿਠਾਉਣਾ, ਇਹ ਤਾਂ ਕਹਿੰਦਾ ਨਿਰਧਨ ਦੇਖ ਨਾ ਪਾਸ ਵਹਾਵੇ ਸੋ ਤਨਖਾਹੀਆ ਮੂਲ ਕਹਾਵੇ। ਇਹ ਜਿਹੜੀਆਂ ਚੀਜ਼ਾਂ ਨੇ ਉੱਥੇ ਕੀਤੀਆਂ, ਫਿਰ ਉੱਥੇ ਇੱਕ ਇਹ ਵੀ ਸਵਾਲ ਪੈਦਾ ਹੋਇਆ, ਤੁਸੀਂ ਜਿਹੜੇ ਟ੍ਰਿਬਿਊਨ ਪੜ੍ਹਦਾ ਹੋਇਆ, ਕਿ ਕੀ ਐਸ ਜੀ ਪੀ ਸੀ ਸਿੱਖ ਉਮੀਦਵਾਰ ਨੂੰ ਵੋਟ ਪਾਏਗੀ? ਇਹ ਸਵਾਲ ਟ੍ਰਿਬਿਊਨ 'ਚ ਆਇਆ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਦੇ ਜਦੋਂ ਤੁਸੀਂ ਐਸ ਜੀ ਪੀ ਸੀ ਨੂੰ ਸਿਆਸੀ ਕਰਨ ਜਿਹੜਾ ਹੈਗਾ, ਇਹ ਚੀਜ਼ਾਂ ਹੁਣ ਨਹੀਂ ਮੁਨਾਸਿਬ ਨਹੀਂ ਹਨ। ਤਾਂ ਆਪਣਾ ਤੁਸੀਂ ਡਿਸ ਕਰੋ, ਤੁਹਾਡੇ ਇੰਨੇ ਤਾਂ ਨੌਨ ਸਿੱਖ ਤੁਹਾਡੇ ਮੈਂਬਰ ਨੇ, ਜੇ ਉਹ ਨੌਨ ਮੈਂਬਰ ਸਿੱਖ ਨੇ, ਉਹ ਕਿਸ ਹਿਸਾਬ ਨਾਲ ਤੁਸੀਂ ਐਸ ਜੀ ਪੀ ਸੀ ਦਾ ਕੰਟਰੋਲ ਕਰ ਦਿਓ, ਦਾਵਾ ਕਰ ਦਿਓ? ਚਲੋ ਗੱਲ ਇਹ ਹੈ ਜੀ, ਜਿੱਥੋਂ ਤੱਕ ਇਹ ਪ੍ਰਬੰਧ ਦੀ ਗੱਲ ਹੈਗੀ ਆ, ਵੀ ਕਿਸੇ ਨੂੰ ਪਿੱਛੇ ਤੋਂ ਹਟਾ ਕੇ ਕਿਸੇ ਨੂੰ ਬਿਠਾ ਤਾ, ਇਸ ਤਰ੍ਹਾਂ ਦੀਆਂ ਬਹੁਤ ਵਾਰ ਗੱਲਾਂ ਹੋ ਜਾਂਦੀਆਂ। ਕੋਈ ਹੈਂਡੀਕੈਪਡ ਵੀ ਹੋ ਸਕਦਾ, ਕੋਈ ਹੈਂਡੀਕੈਪ ਹੋ ਸਕਦਾ, ਕੋਈ ਇਸ ਤਰ੍ਹਾਂ ਵੀ ਹੋ ਸਕਦਾ ਜਿਹਨੂੰ ਬਿਠਾ, ਇਹ ਕੋਈ ਬਹੁਤ ਮੇਰੇ ਸਮਝ ਦੇ ਵਿੱਚ। ਹਾਂ, ਜਿਹੜੀ ਸਿੱਖ ਧਰਮ ਰਹਿਤ ਮਰਿਆਦਾ ਦੇ ਹਿਸਾਬ ਨਾਲ ਮੈਂ ਕਹਿੰਦਾ ਵੀ ਨਹੀਂ ਹੋਣਾ ਚਾਹੀਦਾ, ਉੱਥੇ ਆ ਕੇ ਹਰ ਬੰਦਾ ਬਰਾਬਰ ਹੈ। ਉਹ ਵੀ ਹਰ ਮੰਦਰ ਸਾਹਿਬ ਦੇ ਅੰਦਰ ਇਹਨਾਂ ਨੇ ਜਿਹੜੀ ਗੱਲ ਕੀ ਹੈ, ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਹੋਇਆ, ਇਸ ਕਰਕੇ ਸਭ ਕੁਝ ਇਹਦੇ ਚ ਕੀ ਸ਼ੱਕ ਸਿਆਸੀਕਰਨ ਹੋਇਆ? ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ, ਦੇਖੋ ਅਸੀਂ ਬਿਲਕੁਲ ਕਲੀਅਰ ਕਹਿੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਨਹੀਂ ਹੋਇਆ, ਪਰ ਸਿੱਖੀ ਜਿਹੜੀ ਹੈ ਕਮੇਟੀ ਪ੍ਰਧਾਨ ਪੀਐਸਸੀ ਦੇ ਮੈਂਬਰ ਨਹੀਂ ਹੈ। ਕੌਣ ਜੀ? ਸ਼੍ਰੋਮਣੀ ਕਮੇਟੀ ਪ੍ਰਧਾਨ ਪੀਐਸਸੀ ਦੇ ਮੈਂਬਰ ਨਹੀਂ ਹੈ। ਬਿਲਕੁਲ, ਫਿਰ ਸਿਆਸੀਕਰਨ ਕੀ ਹੈ? ਤੁਹਾਡੀ ਕੋਰ ਕਮੇਟੀ ਬੈਠ ਕੇ ਤਾਂ ਫੈਸਲਾ ਕਰ ਦੇਣਾ। ਕਮੇਟੀ ਦੇ ਮੈਂਬਰ ਨਹੀਂ ਹੈ। ਗੱਲ ਸੁਣੋ, ਮੈਂ ਇਹ ਵੀ ਕਹਿੰਦਾ ਨਾਲ ਕਿ ਸਿੱਖ ਧਰਮ ਦੇ ਵਿੱਚ ਰਾਜਨੀਤੀ ਔਰ ਸਿੱਖੀ ਧਰਮ ਇਹੀ ਚੀਜ਼ ਦੇ ਵਿੱਚ ਕਨਫਿਊਜ਼ਨ ਰਹਿੰਦੀ ਹੈ। ਬਾਗੜੀ ਸਰ, ਜਿਹੜਾ ਸਵਾਲ ਮੈਂ ਤੁਹਾਨੂੰ ਕੀਤਾ ਮਿੱਤਲ ਸਾਹਿਬ, ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਹੋਇਆ? ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਜਿਹੜਾ ਹੁੰਦਾ ਉਹ ਵੋਟਾਂ ਪੈ ਕੇ ਸ਼੍ਰੋਮਣੀ ਕਮੇਟੀ ਚੁਣ ਹੁੰਦੀ ਹੈ, ਔਰ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਵੀ ਲੜਦਾ। ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਜਿਹੜੇ ਵੋਟਾਂ ਦੇ ਵਿੱਚ ਹੁੰਦੇ ਉਹਦੇ 'ਚ ਕਾਂਗਰਸ ਵੀ ਕੈਂਡੀਡੇਟਸ ਨੂੰ ਸਪੋਰਟ ਕਰਕੇ ਖੜਾ ਕਰਦੀ ਹੈ, ਹਰੇਕ ਵਾਰ ਖੜੇ ਕਰਦੇ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਖੜੇ ਕਰਨੇ ਆ, ਇਹਨਾਂ ਦੇ ਮੰਤਰੀ 2 ਮਿੰਟ ਯਾਰ ਨਹੀਂ ਨਹੀਂ ਕਿਹਾ, ਤੁਹਾਡੇ ਪਾਰਲੀਮੈਂਟ, ਤੁਹਾਡੇ ਵਿਧਾਨ ਸਭਾ ਦੇ 1 ਮਿੰਟ, ਮੈਂ ਤੁਹਾਡੇ ਬੰਦਿਆਂ ਦੇ ਨਾਂ ਲੈ ਦਿੰਦਾ। ਵਿਧਾਨ ਸਭਾ ਦੇ ਵਿੱਚ ਤੁਹਾਡੇ ਮੰਤਰੀਆਂ ਨੇ ਜਿਸ ਦਿਨ ਡਿਬੇਟ ਹੋਇਆ ਸੀ ਓਪਨਲੀ ਕਿਹਾ ਵੀ ਅਗਲੀ ਵਾਰੀ ਐਸ ਜੀ ਪੀ ਸੀ ਦੀ ਅਕਾਲੀ ਦਲ ਤੋਂ ਖੋਣੀ ਹੈ। ਕਹਿੰਦੇ ਹੋ ਫਿਰ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਤੁਸੀਂ ਸਿਆਸੀ ਕਰਨ, ਸਾਰੀਆਂ ਪਾਰਟੀਆਂ ਇੱਕੋ ਜਿਹੀਆਂ, ਸਾਰੀਆਂ ਪਾਰਟੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਸਿਆਸਤ ਦਾ ਗਲਬਾ ਚਾਹੁੰਦੀਆਂ। ਉਹਦੇ 'ਚ ਕੀ ਗੱਲ ਹੈ? ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਐਸ ਜੀ ਪੀ ਸੀ ਤੇ ਅਕਾਲੀ ਦਲ ਦਾ ਕਬਜ਼ਾ ਨਹੀਂ, ਵੋਟਾਂ ਪੈ ਕੇ ਲੜ ਕੇ ਆਉਂਦੇ ਹੋ, ਨਹੀਂ ਨਹੀਂ ਤੁਸੀਂ ਜ਼ੋਰ ਲਾਉਂਦੇ ਹੋ ਹਰਾਨ ਦਾ ਉਹ ਜਿੱਤ ਕੇ ਆਉਂਦੇ ਆ। ਸਿੱਖ ਗੁਰਦੁਆਰਿਆਂ ਨੂੰ ਆਜ਼ਾਦ ਕਰਾਇਆ ਸੀ ਮਸੰਦਾਂ ਤੋਂ, ਇਹ ਮਸੰਦਾਂ ਤੋਂ ਘੱਟ ਨਹੀਂ ਹੈਗੇ ਜੋ ਕਰ ਰਹੇ ਆ ਉੱਥੇ ਐਸ ਜੀ ਪੀ ਸੀ ਤੇ ਜੋ। ਨਹੀਂ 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 ਨਹੀਂ, ਦੇਖੋ ਸਵੈ ਸਾਹਿਬ ਮਸੰਦ ਤੁਸੀਂ ਆ ਜਿਨ੍ਹਾਂ ਨੇ ਹਰਮੰਦਰ ਸਾਹਿਬ ਨੂੰ ਢਾਹ ਕੇ ਦਿੱਤਾ, ਜਿਹਦੇ ਤੇ ਫੌਜ ਚੜਾਈ, ਮਸੰਦ ਤੁਸੀਂ ਆ, ਪਹਿਲੇ ਮਸੰਦ 50 ਲੱਖ ਰੁਪਇਆ, ਦੂਜੇ ਮਸੰਦ 50 ਲੱਖ ਰੁਪਇਆ ਦਿੱਲੀ ਕਮੇਟੀ ਤੋਂ ਹੋਣਾ ਸੀ ਬੱਚਾ ਹੋਇਆ ਦਰਬਾਰ ਸਾਹਿਬ। ਇਹਨਾਂ ਸਾਰੇ ਮਸਲਿਆਂ ਦਾ ਹੱਲ ਜੇ ਕੋਈ ਹੈ, ਆਲ ਇੰਡੀਆ ਗੁਰਦੁਆਰਾ ਐਕਟ ਲੈਣ ਦਾ ਕੋਈ ਹੋਰ ਹੱਲ ਹੈ? ਨਹੀਂ, ਆਲ ਇੰਡੀਆ ਗੁਰਦੁਆਰਾ ਐਕਟ ਨਹੀਂ ਬਣਨਾ ਚਾਹੀਦਾ, ਮੈਂ ਉਹਦੇ ਖਿਲਾਫ ਹਾਂ। ਤੁਸੀਂ ਖਿਲਾਫ? ਅੱਜ ਨਿਯਮ, ਅੱਜ ਤੋਂ 10-15 ਸਾਲ ਤੋਂ ਮੈਂ ਇਸਦੇ ਖਿਲਾਫ, ਇਹ ਸਿੱਧਾ ਗੌਰਮੈਂਟ ਦਾ ਦਖਲ ਆ ਜਾਏਗਾ ਇਹਦੇ 'ਚ। ਜਿਹੜੇ ਆਹ ਐਕਟ ਹੈ ਜਿਵੇਂ 1956 ਦਾ, ਇਸੇ ਕਰਕੇ ਦਖਲ ਹੁੰਦਾ ਨਾ, ਇਸੇ ਕਰਕੇ ਦਖਲ ਹੁੰਦਾ, ਕੀ ਹੋਣਾ ਚਾਹੀਦਾ ਫਿਰ? ਹੱਲ ਕੀ ਹੈ? ਉਹ ਹੱਲ ਸੈਪਰੇਟ ਆ, ਉਹ ਤੁਹਾਡੇ ਨਹੀਂ, ਫਿਰ ਡਿਸਕਸ ਕਰਾਂਗੇ, ਉਹਦਾ ਹੱਲ ਹੋਰ ਹੈ। ਜਿਸ ਵੇਲੇ ਐਕਟ ਬਣ ਗਿਆ ਤੁਸੀਂ ਗੌਰਮੈਂਟ ਦੇ ਅਧੀਨ ਆ ਗਏ, ਹੁਣ ਜਿਸ ਵੇਲੇ ਹੁਣ ਜਿਵੇਂ ਤੁਹਾਡਾ ਐਸ ਜੀ ਪੀ ਸੀ ਦਾ ਐਕਟ ਹੈ, ਜਿੱਦਣ ਇਹ 'ਚ ਗੜਬੜ ਹੋਵੇ, ਜਿਹੜਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਹੈ ਉਹਦਾ ਐਡਮਿਨਿਸਟ੍ਰੇਟਰ ਲੱਗ ਜਾਏਗਾ, ਜਿਵੇਂ ਉੱਥੇ ਜਿਵੇਂ ਉੱਥੇ ਲਾਇਆ ਹੋ ਜਾਏਗਾ, ਜਿਵੇਂ ਉੱਥੇ ਲਾਇਆ ਮਹਾਰਾਸ਼ਟਰ, ਇਹ ਤਾਂ ਟੇਕ ਓਵਰ ਹੋ ਜਾਏਗਾ। ਇਹ ਤਾਂ ਮਾਈਨੋਰਟੀਜ਼ ਵਾਸਤੇ ਤਾਂ
ਥਾਂ ਥਾਂ ਤੇ ਖੂਬ ਟੱਪੇ ਪਏ ਨੇ। ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਸਿਰਫ ਤੁਸੀਂ ਮਿਨੋਰਿਟੀਜ਼ ਦੀ ਗੱਲ ਕਰਦੇ ਹੋ, ਈਵਨ ਕਿ ਹਿੰਦੁਸਤਾਨ 'ਚ ਜਿੰਨੇ ਵੀ ਟੈਂਪਲਸ ਨੇ ਹਿੰਦੂ ਧਰਮ ਦੇ ਮੰਦਿਰ ਹੈ ਉਹ ਵੀ ਐਕਟ ਦੇ ਤਹਿਤ ਕਾਨੂੰਨ ਦੇ ਤਹਿਤ ਆਉਂਦੇ ਆ, ਉੱਥੇ ਵੀ ਸਰਕਾਰ ਦਾ ਕੰਟਰੋਲ ਰਹਿੰਦਾ ਜਦੋਂ ਵੀ ਉੱਥੇ ਜ਼ਰੂਰਤ ਹੁੰਦੀ ਹੈ ਸਰਕਾਰ ਦਾ ਕੰਟਰੋਲ। ਸਰਕਾਰ ਦਾ ਕੰਟਰੋਲ ਇਹ ਥੋੜੀ ਹੈਗਾ ਨਾ ਵੀ ਸਰਕਾਰ ਪ੍ਰਧਾਨ ਆਪਦਾ ਲਾ ਦੇਵੇ, ਨਹੀਂ ਜਿੱਥੇ ਜੇ ਨਾਮਜ਼ਦ ਮੈਂਬਰਾਂ ਦੀ ਵੈਲਿਊ ਹੈ ਨਹੀਂ ਕੋਈ, ਜਿਹੜੇ ਮੈਂਬਰ ਚੁਣੇ ਉਹਨਾਂ ਦੀ ਵੈਲਿਊ ਕੋਈ ਨਹੀਂ, ਜਿੱਥੇ 17 ਮੈਂਬਰ ਹੈਗੇ ਉਹਨਾਂ ਦੀ ਕੋਈ ਵੈਲਿਊ ਨਹੀਂ, ਪ੍ਰਧਾਨ ਤੁਸੀਂ ਆਪੇ ਲਾ ਦੋ। ਨਹੀਂ ਨਹੀਂ ਨਹੀਂ, ਜਿੱਥੇ ਵੀ ਜਦੋਂ ਡਿਸਪਿਊਟ ਹੁੰਦਾ ਸਰਕਾਰ ਦਾ ਦਖਲ ਨਹੀਂ ਹੁੰਦਾ, ਜਿੱਥੇ ਡਿਸਪਿਊਟ ਹੁੰਦਾ ਤੇ ਸਰਕਾਰ ਨੇ ਤਾਂ ਇੱਥੇ ਦਖਲ ਕੀਤਾ, ਸਰਕਾਰ ਨੇ ਤਾਂ ਇੱਥੇ ਦਖਲ ਕੀਤਾ ਮਿੱਤਲ ਸਾਹਿਬ, 17 ਮੈਂਬਰ ਸੀ ਪ੍ਰਧਾਨ ਆਪ ਲਾ ਦੋ ਚੱਲ ਕੇ, ਜਦੋਂ ਉਹਨਾਂ ਨੇ ਤੁਸੀਂ ਇਹ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗੇ, ਜਦੋਂ ਇਹਨਾਂ ਨੇ ਕਿਹਾ ਸੀ ਉੱਥੇ ਰਿਵਿਊ ਕਰਨਾ, ਜਦੋਂ ਕਿ ਆਪੇ ਲੈਣੇ ਜਦੋਂ ਪਤਾ ਲੱਗਿਆ ਜੇ ਲਾਉਣਾ ਸੀ ਤਾਂ ਉੱਥੇ ਉਹ ਕਿਉਂ ਉਹ ਬੰਦਾ ਕਿਉਂ ਲਾਇਆ ਜਿਸ ਨੇ ਮਰਿਆ ਜਿਹਦੇ ਅੰਮ੍ਰਿਤ ਨਹੀਂ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਿਆਦਾ ਦੀ ਗੱਲ ਉਹਨਾਂ ਨੇ ਵੇਖਿਆ ਨਹੀਂ ਤਾਂ ਹੀ ਰਿਵਿਊ ਕਰਦਾ ਇਹਦੇ ਚ ਕੀ ਹੈ, ਜਦੋਂ ਅੰਮ੍ਰਿਤਧਾਰੀ ਨਹੀਂ ਹੈ ਬੈਠ ਕੇ ਗੱਲ ਕਰਾਂਗੇ, ਜਦੋਂ ਅੰਮ੍ਰਿਤਧਾਰੀ ਨਹੀਂ ਹੈ ਇਸ ਕਰਕੇ ਉਸ ਨੂੰ ਕਿਉਂ ਲਗਾਇਆ ਸਰਕਾਰ ਦਾ ਜਿਹੜਾ ਤੁਸੀਂ ਕਹਿੰਦੇ ਵੀ ਮਾਈਨੋਰਿਟੀਜ਼ ਦੇ ਉਹਦੇ ਤੇ ਯਾਰ ਮਾਈਨੋਰਿਟੀ ਸਾਹਿਬ ਲਾਸਟ ਸਵਾਲ ਤੁਹਾਡੇ ਤੋਂ ਸਾਰੇ ਸਾਰੇ ਮਰਿਆਦਾ ਦੀ ਉਲੰਘਣ ਦਾ ਉਲੰਘਣ ਦੇ ਦੋਸ਼ੀ ਹੈ ਭਾਰਤੀ ਜਨਤਾ ਪਾਰਟੀ ਦੇ ਥਾਣਾ ਦਿੱਤੇ ਚਾਹੇ ਮਰਿਆਦਾ ਤਾਰੀ ਸਾਹਿਬ ਲਾਸਟ ਕਮੈਂਟ ਫੜੋ, ਮਰਿਆਦਾ ਦੀ ਉਲੰਘਣ ਦੇ ਦੋਸ਼ੀ ਹੈ ਭਾਰਤੀ ਜਨਤਾ ਪਾਰਟੀ ਦੇ ਆਗੂ, ਤੁਸੀਂ ਗਲਤ ਪਾਸੇ ਨੂੰ ਗਲਤ ਪਾਸੇ ਕਿਉਂ, ਮੈਂ ਤੁਹਾਨੂੰ ਸਿੱਧਾ ਸਵਾਲ ਕਰ ਰਿਹਾ ਹਾਂ, ਨਹੀਂ ਨਹੀਂ ਮਰਿਆਦਾ ਹੋਰ ਚੀਜ਼ ਹੈਗੀ ਹੈ, ਤੁਸੀਂ ਮੈਨੂੰ ਥੋੜੀ ਦੱਸੋਗੇ ਸਵਾਲ ਕੀ ਕਰਨਾ ਹੈ, ਨਹੀਂ ਨਹੀਂ ਮਰਿਆਦਾ ਹੋਰ ਚੀਜ਼ ਹੈਗੀ ਹੈ, ਐਕਟ ਦੇ ਵਿੱਚ ਦਖਲਦਾਜੀ ਕਰਨਾ ਹੋਰ ਚੀਜ਼, ਤਾਰਾ ਸਿੰਘ ਨੂੰ ਪ੍ਰਧਾਨ ਨੂੰ ਮਰਿਆਦਾ ਦੀ ਉਲੰਘਣਾ ਨਹੀਂ, ਤੁਹਾਡੇ ਸਾਹਿਬ ਦਾ ਬਿਲਕੁਲ ਗਲਤ ਹੈ, ਬਾਦਲ ਸਾਹਿਬ ਕਹਿ ਰਹੇ ਆ, ਬਾਦਲ ਸਾਹਿਬ ਕਹਿ ਰਹੇ ਮੈਂ ਨਹੀਂ ਕਹਿ ਰਿਹਾ, ਬਾਦਲ ਸਾਹਿਬ ਨੇ ਬਕਾਇਦਾ ਇਸ ਦੇ ਵਿੱਚ ਲਿਖਿਆ, ਬਾਦਲ ਸਾਹਿਬ ਦੀ ਗੱਲ ਨਾਲ ਵੀ ਸਟੈਂਡਿੰਗ ਕਰਦੇ ਪਏ, ਮੈਂ ਉਹੀ ਗੱਲ ਕਰਦਾ ਕਿ ਬਾਦਲ ਸਾਹਿਬ ਨੇ ਇਸੇ ਕਰਕੇ ਲਿਖਿਆ ਕਿ ਬੈਪਟਾਈਜ਼ਡ ਸਿੱਖ ਨਹੀਂ ਹੈਗਾ ਉਹ, ਇਸ ਕਰਕੇ ਉਹਨੂੰ ਨਹੀਂ ਲਾਉਣਾ, ਤਾਰਨੀ ਸਾਹਿਬ ਕਿਵੇਂ ਸ਼ਬਦਾਂ ਚ ਜੋੜਨੇ, ਬਿਲਕੁਲ ਹੋਰ ਕੀ ਹੈ, ਉਹ ਸਾਰੇ ਦਰਸ਼ਕ ਦੇਖਦੇ ਪਏ ਨੇ, ਸਭ ਪਤਾ ਲੱਗ ਗਿਆ ਵੀ ਸਰਕਾਰ ਨੇ ਸਾਰਾ ਕੁਝ ਲਿਖਿਆ ਹੋਇਆ, ਬਹੁਤ ਧੰਨਵਾਦ ਤਾਰਨੀ ਸਾਹਿਬ ਤੁਹਾਡਾ, ਮਿੱਤਲ ਸਾਹਿਬ ਤੁਹਾਡਾ, ਸਵਾਇਦ ਸਾਹਿਬ ਤੁਹਾਡਾ, ਬਾਗੜੇ ਸਾਹਿਬ, ਤੁਸੀਂ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ, ਤੁਹਾਡਾ ਵੀ ਬਹੁਤ ਧੰਨਵਾਦ। ਗੁਰਦੁਆਰਾ ਪ੍ਰਬੰਧਨ ਵਿੱਚ ਕਿਹੋ ਜਿਹਾ ਦਖਲ ਹੋਵੇ, ਦਖਲਦਾਜੀ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਹੈ, ਬਹੁਤ ਆਪਣੇ ਆਪ ਵਿੱਚ ਮਹੱਤਵਪੂਰਨ ਸਵਾਲ ਹੈਗਾ, ਪਰ ਮਿਸ਼ਨ 2019 ਨੇੜੇ ਹੈਗਾ, ਇਹ ਸਿਆਸਤ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ, ਜਦੋਂ ਵੀ ਕੋਈ ਗੱਲ ਹੋਵੇਗੀ ਹੁਣ ਧਰਮ ਦੇ ਰਸਤੇ ਗੱਲ ਹੋਵੇਗੀ, ਚਾਹੇ ਰਾਮ ਮੰਦਿਰ ਦਾ ਮੁੱਦਾ ਹੋਵੇ, ਚਾਹੇ ਗੁਰਦੁਆਰਾ ਪ੍ਰਬੰਧਨ ਦਾ ਮੁੱਦਾ ਹੋਵੇ, ਇਹ ਸਿਆਸਤ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ, ਇਹ ਸਿਆਸਤ ਨੂੰ ਸਮਝਣਾ ਸੀ, ਇਸ ਲਈ ਅਸੀਂ ਡਿਬੇਟ ਰੱਖੀ ਹੈ, ਇਹ ਗੜਝੋੜ ਆ ਜਿਹੜਾ ਉਹ ਵਾਰ ਵਾਰ ਕਹਿੰਦੇ 9 ਮਾਸ ਦਾ ਰਿਸ਼ਤਾ ਹੈਗਾ, ਸਾਨੂੰ ਉਸ ਰਿਸ਼ਤੇ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਇਸ ਰਿਸ਼ਤੇ ਦੀ ਆੜ ਵਿੱਚ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈਗੀ ਹੈ ਉਸ ਤੋਂ ਦਿੱਕਤ ਜ਼ਰੂਰ ਹੈਗੀ ਹੈ, ਅਤੇ ਉਸ ਦੇ ਬਾਰੇ ਚਰਚਾ ਕਰਨੀ ਬਣਦੀ ਹੈ, ਦੋਨੋਂ ਪਾਰਟੀਆਂ ਦੇ ਸਟੈਂਡ ਕੀ ਹੈਗੇ ਆ ਤੁਸੀਂ ਇਸ ਡਿਬੇਟ ਵਿੱਚ ਦੇਖ ਲਿਆ, ਅਤੇ ਇਸ ਸਟੈਂਡ ਤੋਂ ਤੁਹਾਨੂੰ ਸਪਸ਼ਟ ਹੋ ਗਿਆ ਹੋਵੇਗਾ ਕਿ ਕੈਮਰਿਆਂ ਦੇ ਸਾਹਮਣੇ ਜਦੋਂ ਬਾਹਰ ਬਿਆਨ ਦਿੱਤੇ ਜਾਂਦੇ ਆ ਉਦੋਂ ਪਾਰਟੀ ਹੋਰ ਹੁੰਦੀ ਹੈ, ਬਾਅਦ 'ਚ ਕਹਿੰਦੀ ਹੈ ਕੋਰ ਕਮੇਟੀ ਦੱਸੇਗੀ ਅਸੀਂ ਫੈਸਲਾ ਕਰਨਾ ਕੀ ਹੈ। ਬਹੁਤ ਧੰਨਵਾਦ।